जस टीवी देख रहे हो तुसी, मैं केपी सिंह। आज दा मुद्दा वे तुहाडा सब दा स्वागत करता है। करोना वायरस COVID-19 इस जिन्ने भी नाम ले जाण ओह थोड़े आ, पर बीमारियां बहुत ज़्यादा, तो जदों ज़्यादा बीमारियां होण ते करोना वध अटैक करता। यह मैडिकल साइंस कह रही है, मैडिकल साइंस दसदी है। मैडिकल साइंस की भाषा में इहदा शब्द भी होर है, वो औखे शब्दों का इस्तेमाल असी नहीं करांगे, असी वो शब्दों का इस्तेमाल करांगे जिन्हां तुहानूं समझ आ जाए। करोना एक बीमारी है, यह पोलीटिकल वैपन नहीं है, सियासी हथियार नहीं है। पहला यह गल सानू समझ नहीं पवेगी, इहनूं सियासी हथियार के रूप वजों पेश किया जा रहा तुहाडे अगे। इस नूं भुल जाओ, इस नूं सिर्फ एक बीमारी समझो, तो बीमारी लई बंदोबस्त की करना चाहिए। सवाल यही है, तो महत्वपूर्ण सवाल लगातार पूछा जा रहा कि जदों करोना काल ये शुरू होया सी, उस तो बाद असी कोई सबक लिया, असी कोई सीखिया, ये सारे सवाल होने लाजमी है। तो इस मुद्दे पर ही चर्चा करा कि करोना के कंट्रोल लिए की बंदोबस्त। फटाफट तुहानू पॉइंटर दस दिए जिन्हां ते असी चर्चा करनी है, उस तो बाद असी चर्चा शुरू कर देवांगे। अज का मुद्दा की है, बीमारी से बंदोबस्त। करोना वायरस की दूजी लहर में तेजी नाल वध रहा केस, देश में रोजाना 2 लाख तो वध केस सामने आ रहे हैं। भारत की स्थिति है दुनिया के भारत दूजे नंबर पर खड़ा। सेहत सहूलतों मुतलक ऊनताइया शिकायत लगातार मिल रही हैं, चाहे हस्पताल में बैड की गल हो, ऑक्सीजन की गल हो, वेंटीलेटर वाले बैड्स की गल हो, होर बंदोबस्तों से सवाल हो, सारे सवाल सामने आ रहा है। तो सोशल मीडिया भरया पाया, इनू बैड दवा दो, उन्होंने बैड दवा दो, अपील की जा रही हैं। इधर अपील केंद्रीय सेहत मंत्रालय भी कर रहा है, वैक्सीनेशन लिए अपील कर रहा है। एक एज लिमिट रखी गई है, उस एज लिमिट के तहत लगातार ये दायरा बढ़ाया जा रहा है। केंद्र ते सूबा सरकारां विचाले लगातार मंथन हो रहे हैं, इन मैडिकल साइंस कित्थे है, सवाल ये अपने आप वड्डा। तो जनतक इकट्ठा ते सख्ती दे फैसलों ते भी सवाल है। लोग पुछते पे है रैलियां लई करोना नहीं हैगा, लोग पुछते पे धार्मिक प्रबंधन लई करोना नहीं हैगा जां हैगा, सवाल बहुत सारे है। कई थावां ते नाइट करफ्यू ते वीकएंड लॉकडाउन भी लगा दिता गया, कहिंदे करोना असी रोक लवांगे नाइट करफ्यू लगा के, कई कहिंदे असी एतवार का करफ्यू ला के रोक लवेंगे, कई कहिंदे असी वीकएंड लॉकडाउन ला के रोक लवेंगे। ये बड़े सारे सवाल है, इन सारे सवालों का जवाब लवेंगे। डॉक्टर प्यारला गर्ग सर मौजूद हो साबका रजिस्ट्रार ने बाफरी यूनिवर्सिटी ऑफ हेल्थ साइंसिस से, इन बारे में जो दसन लगा तो बहुत लंबी चर्चा हो जाएगी, क्योंकि इन्होंने बड़े आर्टिकल्स लिखे है करोना वायरस बारे, इन्होंने लोगों को जागरूक करने की कोशिश की है। तो इन कोशिशों के विचाले इन्होंने अपने डॉक्टरी तजर्बे की भी गल की है कि यह मुद्दा है की है। तो खुद डॉक्टर प्यारला गर्ग कोविड के पेशेंट रहे हैं, तो PGI में एडमिट रहे हैं चंडीगढ़। डॉक्टर प्यारला गर्ग सर, बहुत स्वागत है सर तुहाडा। शुक्रिया जी, बहुत बहुत। सर पहला तो तुसी अपना हाल चाल दसो, तुहाडा हाल चाल किवें? हाल मैं ठीक हाँ जी। तो जो साढ़े को सूचना प्राप्त हुई थी एक दो प्रोग्राम च, मैं पहला भी जिक्र किया, पहला मैं तुहाडी गल कर लवां सर, उस तो बाद मैं सारे बंदोबस्तों की गल करूँगा। PGI बहुत मशहूर हॉस्पिटल है, हस्पताल है, सारे लोगों की नज़र उत्थे होंदियां, तुसी उत्थे रहे हो, तो तुहाडे नाल किहो जिहा वतीरा उन्हां दा रहा? डॉक्टर गर्ग, मैं वतीरे च जाण दी बजाय भी ना KPGI कहांगा भी जिहड़ा उत्थे प्रबंध ने उपरले, उन्होंने जिहड़ा डेडिकेटड कोविड वार्ड जिन्हों कहिंदे ने, वह कोविड वार्ड की बजाय पता नहीं कुछ होर ही बनया होया है, क्योंकि ना तो उत्थे सैनिटाइजर है बाथरूम च, 30 बंदियां वास्ते 2 बाथरूम, एक मेल एक फीमेल, मेल बाथरूम के ना सैनिटाइजर, फीमेल का मैं पता नहीं की है, सोच भी नहीं होना, ना सैनिटाइजर ना साबण है। मैं 11 दिन रहा, मैंने 1 दिन भी नहीं कितने मिलया भी उत्थे पिया होवे जां किसी ने कोशिश करी होवे। दूजी गल उत्थे चूहे फिरते हैं, तीजी गल यह है कि उत्थे जिहड़ी लैटरिन एड्डी छोटी बनाई, नवा बनया है नहरू हॉस्पिटल एक्सटेंशन, 5 फुट बाई 3 फुट की है, 3.25 फुट की, उहदे च बंदे नूं दूजा बंदा तो लिजा ही नहीं सकता, व्हीलचेयर जाण दी तां गाडी छड्डो, उहदा जे गेट बंद करना पिछे खड़ के बंद करना, टूटी उहदी टुटी हुई है, जिहड़ा उहनां दा यूरिन पॉट आ उहदी थले पाइप है इन्नी छोटी लाई है कोई पैरां ते पैंदे चिट्टे, जिहड़े हत्थ धोण वाला है उहनूं माड़ा जिहा दबो, उह 5 सकिंट 10 सकिंट चलदा, पर थोड़े कपड़े सारे पे हुंदा, 4-5 वारी दबना पैंदा बिना साबण दे हत्थ धोण वास्ते भी। सो उसनूं सारे नूं देख के तां इह लगदा है भी इह कोविड वार्ड डेडिकेटड कोविड वार्ड दा इह हाल है। सिर्फ उत्थे जे कोई चंगी गल है, ऐ नहीं भी हरेक गल माड़ी है, चंगी गल उत्थे है भी जिहड़े आम तौर ते लोकां च है कि जी क्लास 4 नर्सां जां डाइट वगैरह वाला कोई काम नहीं करता, वह इन्ने डेडिकेटड काम करते हैं, मैं हैरान रह गया। नर्सां 10-10 वारी मरीज नूं देखदियां सी, उन्हां नूं मरीज नूं चुकन च, क्लास 4 नूं, नर्सां नूं जां किसी नूं भी चुक के लिजाण च, हत्थ लाउण च कोई झिझक नहीं सी,
कोई डर नहीं सी उन्होंने मन च, जो आम ईवन रिश्तेदार मन च डर होंगे भी यार ये बहुत नेड़े ना जाओ कितने सानू करोना ना हो जाए, तो उन्होंने बिल्कुल यह जहाँ झिझक नहीं सी। ठीक है पीपी किट सारा ने पाई हुई सी पर फिर भी झिझक तो कई बार रह सकती है, पर भोरा भी नहीं सी उन्होंने। सो उस पक्षों मैं इंजीनियरिंग विंग का हाल यह जहाँ भी टैंपरेचर इन्ना घटाता उत्थे बेचारे मरीज रोई जान किसी ने वो टैंपरेचर वधाया नहीं भी ताकि उन्होंने ठंड ना लगे ना किसी ने उन्होंने कंबल दिता। सो इस करके उत्थे जिहड़ा जे कोई रिपोर्ट पूछ ले तो उन्हें दस देनी कहिंदे टाइकी लैणा, किसी नूं नहीं दस दे भी तेरी रिपोर्ट आ गई ना आ गई, असीं उन्हूं देख लिया नहीं देख लिया, कुछ नहीं दस दे मरीज नूं। डाक्टर गर्ग जिहड़े इस पूरे जदों हां जदों एक करोना दा दौर हुंदा उदों डाइट जां होर टैंपरेचर दा ऑक्सीजन दा सारे लैवल दा बड़ा ध्यान रखना पैंदा, इम्यूनिटी लैवल उहनूं वी ध्यान रखना पैंदा। जो सानूं सूचना तुहाड़े वल्लों मिली सी, तुसीं एक दिन उत्थे भुख हड़ताल ते वी बैठ गए सीगे, डॉक्टर गर्ग तुसीं ज़्यादा नहीं आपदे शरीर ते तशद्दुद ढा लिया? नहीं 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 मैं जिहड़ा सी ओह मैं भुख हड़ताल तां करी सी कि बेसिकली की सी कि जिहड़े दूजे मरीज सी ਉਹ ਵਿਚਾਰਿਆਂ ਨੂੰ ਠੰਡ ਬਹੁਤ ਲੱਗਦੀ ਸੀ, ਮੇਰਾ ਆਪਦਾ ਕਿਉਂਕਿ ਹਰ ਇੱਕ ਨੇ ਆਪਦਾ ਕੰਬਲ ਲਿਆਂਦਾ ਹੋਇਆ ਸੀ, ਇਹ ਤਾਂ ਦਿੰਦੇ ਨਹੀਂ ਹੈਗੇ। ਸੋ ਉਹ ਮੇਰੇ ਤਾਂ ਮੋਟਾ ਕੰਬਲ ਸੀ ਮੇਰੇ ਕੋਲ, ਤਾਂ ਮੈਂ ਤਾਂ ਆਹ ਗਰਮ ਸੂਟ ਪਾਇਆ ਹੋਇਆ ਸੀ। ਉਹ ਬਾਕੀਆਂ ਨੂੰ ਵਿਚਾਰਿਆਂ ਨੂੰ ਕੋਈ ਨਾਲ ਡਾਇਬਟੀਜ਼ ਸੀ, ਕਿਸੇ ਨੂੰ ਆਕਸੀਜਨ ਬੜੀ 85 ਰਹਿ ਗਈ ਸੀ, 82 ਰਹਿ ਗਈ ਸੀ, ਕਿਸੇ ਦੇ ਆਪਣਾ ਕਿਡਨੀ ਦਾ ਡਾਇਲਿਸਿਸ ਹੋ ਰਿਹਾ ਸੀ ਰੋਜ਼। ਹੁਣ ਉਹਨਾਂ ਨੂੰ ਤਾਂ ਠੰਡ ਜ਼ਿਆਦਾ ਲੱਗਦੀ ਸੀ, ਉਹ ਰੋ ਰਹੇ ਸੀ, ਉਹ ਬਜ਼ੁਰਗ ਸੀ, ਔਰਤਾਂ ਸੀ, ਔਰਤਾਂ ਵੀ ਪਾਰਖੀਆਂ ਸੀ ਉਸੇ ਜੀ, ਹਾਂ ਵੱਖਰਾ ਨਹੀਂ ਸੀ ਮਤਲਬ ਸਾਂਝਾ ਸੀ ਵਾਰਡ, ਅਤੇ ਉਹ ਰੋ ਰਹੇ ਸੀ। ਫਿਰ ਮੈਨੂੰ ਲੱਗਿਆ, ਫਿਰ ਅਸੀਂ ਸਾਰਿਆਂ ਨੇ ਆਖਿਆ ਵੀ ਚੱਲ ਆਪਾਂ ਅੱਜ ਰੋਟੀ ਵੀ ਨਹੀਂ ਖਾਂਦੇ ਜੇ ਨਹੀਂ ਆ, ਪਰ ਉਹਨਾਂ ਦੇ ਉੱਤੇ ਕੋਈ ਅਸਰ ਨਹੀਂ ਹੋਇਆ ਇਸ ਗੱਲ ਦਾ, ਕੋਈ ਸਟ੍ਰੈਸ ਦੀ ਗੱਲ ਨਹੀਂ। ਮੈਂ ਕਹਿੰਦਾ ਮੇਰਾ ਮਤਲਬ ਹੈ ਵੀ ਜਿਹੜੇ ਮਨੁੱਖ ਨੂੰ ਕੋਈ ਵੀ ਬੰਦਾ, ਇਹ ਤਾਂ ਕਰੋਨਾ ਦੀ ਗੱਲ ਛੱਡੋ, ਇੱਥੇ ਤਾਂ ਮਰੀਜ਼ ਦਾ ਰਿਸ਼ਤੇਦਾਰ ਆ ਹੀ ਨਹੀਂ ਸਕਦਾ, ਜਿੱਥੇ ਰਿਸ਼ਤੇਦਾਰ ਵੀ ਆਉਂਦੇ ਨੇ ਡਾਕਟਰ ਰਾਊਂਡ 'ਤੇ ਇੱਕ ਵਾਰੀ ਇਹ ਦੱਸ ਕੇ ਜਾਂਦੇ ਨੇ ਵੀ ਤੇਰਾ ਅਸੀਂ ਐਕਸਰੇ ਕਰਿਆ ਸੀ ਜਾਂ ਕੋਈ ਟੈਸਟ ਕਰਿਆ ਸੀ, ਉਹ ਰਿਪੋਰਟ ਆ ਗਈ ਅਤੇ ਅਸੀਂ ਦੇਖ ਲਈ। ਜੇ ਇੰਨਾ ਵੀ ਨਾ ਦੱਸੋ ਤਾਂ ਬੰਦੇ ਨੂੰ ਤਾਂ ਪਤਾ ਹੀ ਨਹੀਂ ਵੀ ਇਹ ਰਿਪੋਰਟ ਆਈ ਵੀ ਹੈ ਕਿ ਨਹੀਂ, ਜੇ ਆ ਗਈ ਤਾਂ ਡਾਕਟਰ ਨੂੰ ਦਿਖਾਈ ਵੀ ਹੈ ਕਿ ਨਹੀਂ। ਸੋ ਜਿਹੜੀ ਇਹ ਸੂਚਨਾ ਦੇਣੀ ਹੈ ਨਾ ਥੋੜ੍ਹੀ ਜਿਹੀ ਵੀ ਮਿਨੀਮਮ ਸੂਚਨਾ, ਉਹ ਦਿੰਦੇ ਨਹੀਂ ਸੀ। ਜੇ ਪੁੱਛ ਲਓ ਤਾਂ ਉਹ ਇਹ ਸਮਝਦੇ ਸੀ ਵੀ ਇਹਨਾਂ ਨੇ ਪੁੱਛ ਕਿਉਂ ਲਿਆ, ਗੁੱਸੇ ਹੁੰਦੇ ਸੀ, ਇਹ ਡਾਕਟਰਾਂ ਵਾਲਾ ਕਰਮ ਨਹੀਂ ਹੈ ਜਿਹੜਾ ਸੁਪਰਵਾਈਜ਼ਰੀ ਸਟਾਫ ਦਾ। ਇੱਕ ਮੇਰੇ ਟੈਂਪਰੇਚਰ ਪਲਸ ਇਹਦੇ 'ਚ ਦੇਖਣਾ ਜ਼ਰੂਰੀ ਹੁੰਦਾ ਹੈ, ਰੈਸਪੀਰੇਸ਼ਨ ਆਕਸੀਜਨ, ਉਹੀ ਗਲਤ ਰਿਕਾਰਡ ਹੋਈ ਜਾਂਦਾ ਸੀ। ਮੈਂ ਨਰਸਿੰਗ ਸਿਸਟਰ ਨੂੰ ਜਿਹੜੀ ਸੁਪਰਵਾਈਜ਼ਰ ਸੀ ਉਹਨਾਂ ਦੀ, ਉਹਨੂੰ ਕਿਹਾ ਜੀ ਇਹ ਗਲਤ ਰਿਕਾਰਡ ਹੋ ਰਿਹਾ, ਮੈਨੂੰ ਕਹਿੰਦੀ ਸਾਡੇ ਕੋਲ ਸਟਾਫ ਨਹੀਂ, ਇਹ ਤਾਂ ਗਲਤੀ ਰਿਕਾਰਡ ਹੋਊ ਜੇ ਤੁਸੀਂ ਨਹੀਂ ਚਾਹੁੰਦੇ ਅਸੀਂ ਬੰਦ ਕਰ ਦਿੰਦੇ ਹਾਂ। ਮੈਂ ਕਿਹਾ ਫਿਰ ਮੈਂ ਪਬਲਿਕ 'ਚ ਚਲੇ ਜਾਊਂ? ਕਹਿੰਦੀ ਚਲੇ ਜਾਓ, ਪੀ ਆਰ ਵਾਲੇ ਜਵਾਬ ਦੇ ਦੇਣਗੇ। ਆਉਂਦੇ ਹੋਏ ਮੈਨੂੰ ਉਹ ਵੀਲ ਚੇਅਰ ਟੁੱਟੀ ਹੋਈ, ਪੈਰ ਉੱਥੇ ਰੱਖਣ ਨੂੰ ਜਗ੍ਹਾ ਨਹੀਂ, ਸਾਰਾ ਸਮਾਨ ਮੇਰੇ ਪੱਟਾਂ 'ਤੇ ਡੱਤਾ, ਮੇਰੀ ਠੋਡੀ ਤੱਕ ਆ ਗਿਆ, ਚੈਸਟ ਮੇਰੀ ਘੁੱਟ ਗਈ। ਉਹ ਲੈ ਕੇ ਆਇਆ, ਉਹ ਰੈਂਪ ਬੜੀ ਉਹ ਬਣਾਈ ਹੋਈ ਆ, ਠੀਕ ਨਹੀਂ ਬਣਾਈ ਹੋਈ, ਜਿਹੜਾ ਇੰਜੀਨੀਅਰਿੰਗ ਵਿੰਗ ਆ ਉਸਨੇ, ਉਹ ਰੈਂਪ ਤੋਂ ਕੁਰਸੀ ਉਲਟੀ, ਮੈਂ ਐਂ ਦੂਰ ਗਿਰਿਆ, ਮੇਰੇ ਗੋਡੇ ਛਿੱਡੇ ਗਏ, ਮੇਰੀਆਂ ਕੂਹਣੀਆਂ ਛਿੱਡੀਆਂ ਗਈਆਂ, ਮੇਰੀ ਬੈਕ ਨੂੰ ਬਹੁਤ ਪੇਨ ਲੱਗਿਆ ਕਿਉਂਕਿ ਪਹਿਲਾਂ ਹੀ ਮੇਰਾ ਸਪਾਈਨ ਫ੍ਰੈਕਚਰ ਹੋਇਆ ਸੀ। ਪਰ ਕਿਸੇ ਨੇ ਮੈਨੂੰ ਡਾਕਟਰ ਨੂੰ ਦਿਖਾਉਣ ਦੀ ਕੋਸ਼ਿਸ਼ ਨਹੀਂ ਕਰੀ ਵੀ ਭਾਈ ਕੋਈ ਜ਼ਿਆਦਾ ਸੱਟ ਤਾਂ ਨਹੀਂ ਲੱਗੀ, ਪੁਲਿਸ ਨੂੰ ਤਾਂ ਦੱਸਣਾ ਹੀ ਕੀ ਹੈ, ਉਲਟਾ ਮੈਨੂੰ ਕਹਿੰਦੇ ਚੱਕ ਕੇ ਅਸੀਂ ਸੜਕ 'ਤੇ ਸੁੱਟ ਦਾਂਗੇ। ਫਿਰ ਮੈਨੂੰ ਥੋੜ੍ਹਾ ਸਖਤੀ ਕਰਨੀ ਪਈ, ਮੈਂ ਕਿਹਾ ਸੁੱਟ ਕੇ ਦੇਖੋ ਫਿਰ। ਸੋ ਇਹ ਜਿਹਾ ਜੇ ਹਾਲ ਹੈ, ਔਰ ਕਿਸੇ ਨੇ ਕੋਈ ਜਵਾਬ ਨਹੀਂ ਦਿੱਤਾ। ਮੈਂ ਉਹਨਾਂ ਨੂੰ DGP ਰਾਹੀਂ ਸ਼ਿਕਾਇਤ, DGP ਨੂੰ, SSP ਨੂੰ, 11 ਸੈਕਟਰ ਨੂੰ, ਪੁਲਿਸ ਨੂੰ ਵੀ ਸ਼ਿਕਾਇਤ ਕਰੀ, ਮੈਨੂੰ ਤਾਂ ਕ੍ਰਿਮੀਨਲ ਕੇਸ ਰਜਿਸਟਰ ਕਰੋ, ਇਹਨਾਂ ਨੇ ਕੰਸੀਲ ਕਰਿਆ ਐਕਸੀਡੈਂਟ। ਮੈਂ ਡਾਇਰੈਕਟਰ ਨੂੰ ਵੀ ਪੁੱਛਿਆ RTI ਦੇ ਵਿੱਚ ਵੀ, ਦੱਸੋ ਤੁਹਾਨੂੰ ਕਿੱਥੇ ਅਧਿਕਾਰ ਮਿਲਿਆ ਕਿ ਤੁਸੀਂ ਉੱਥੇ ਸਾਬਣ ਜਾਂ ਸੈਨੇਟਾਈਜ਼ਰ ਰੱਖੋ ਨਾ ਜਾਂ ਚੂਹੇ ਫਿਰਦੇ ਰਹਿਣ। ਮੈਂ ਹਰਸ਼ਵਰਧਨ ਜੀ ਨੂੰ, ਮਿਨਿਸਟਰ ਨੂੰ ਪਾਇਆ ਉਹਨਾਂ ਦੇ ਟਵਿੱਟਰ 'ਤੇ, ਮੈਨੂੰ ਕਿਸੇ ਨੇ ਦੱਸਿਆ ਵੀ ਟਵਿੱਟਰ 'ਤੇ ਪਾ ਦਿਓ, ਜਵਾਬ ਦਿੰਦੇ ਨੇ, ਉਹ ਟਵਿੱਟਰ 'ਤੇ ਕੋਈ ਜਵਾਬ ਨਹੀਂ ਆ। ਮੈਂ ਟਵਿੱਟਰ 'ਤੇ ਵੀ ਪਾਇਆ, ਰਜਿਸਟਰਡ ਲੈਟਰ ਵੀ ਭੇਜਿਆ, ਅਤੇ ਮੈਂ ਉਹਨਾਂ ਨੂੰ ਵਕੀਲ ਦੇ ਰਾਹੀਂ ਨੋਟਿਸ ਵੀ ਦਿੱਤਾ, ਅਜੇ ਵੀ ਉਹਦਾ ਜਵਾਬ ਨਹੀਂ ਆਇਆ। ਹੁਣ ਮੇਰੀ ਸਲਾਹ, ਮੈਂ PIR ਪਾਊਂਗਾ। ਡਾਕਟਰ ਸਾਹਿਬ, ਵੈਸੇ ਇਹ ਸਵਾਲ ਪਤਾ ਨਹੀਂ ਤੁਹਾਨੂੰ ਕਿਸੇ ਨੇ ਪੁੱਛਿਆ ਕਿ ਨਹੀਂ ਪੁੱਛਿਆ ਹੈਗਾ, ਵੈਸੇ ਇਹ ਕੌੜਾ ਸਵਾਲ ਹੈ, ਤੁਹਾਨੂੰ ਵੀ ਸ਼ਾਇਦ ਕੌੜਾ ਲੱਗੂਗਾ। ਡਾਕਟਰ ਸਾਹਿਬ, ਤੁਸੀਂ ਖੁਦ ਇਸ ਫੀਲਡ ਵਿੱਚੋਂ, ਮੈਡੀਕਲ ਸਾਇੰਸ ਦੇ ਨਾਲ ਤੁਹਾਡਾ ਵਾਹ ਵਾਸਤਾ ਰਿਹਾ, ਇਸ ਕਰਕੇ ਤੁਸੀਂ ਜ਼ਿਆਦਾ ਉਮੀਦਾਂ ਤਾਂ ਨਹੀਂ ਲਾਲੀਆਂ ਸੀ ਉਹਨਾਂ ਤੋਂ, ਅਤੇ ਉਹ ਉਮੀਦਾਂ ਤਾਂ ਖਰੇ ਨੇ ਉੱਥੇ? ਨਹੀਂ, ਤੁਹਾਨੂੰ ਪੁੱਛਣਾ ਚਾਹੀਦਾ ਸੀ ਇਹ। ਹਾਂ, ਸੱਚੀ ਗੱਲ ਜੇ ਪੁੱਛੋ ਨਾ KP ਜੀ, ਮੈਂ ਤਾਂ ਸਧਾਰਨ ਮਰੀਜ਼ ਤੋਂ ਵੀ ਹੋਰ ਤਰ੍ਹਾਂ ਬਿਹੇਵ ਕਰਦਾ ਸੀ, ਮੈਂ ਤਾਂ ਉੱਥੇ ਲੇਟਿਆ ਰਹਿੰਦਾ ਸੀ ਉਲਟਾ। ਮੈਨੂੰ ਤਾਂ ਜ਼ਿਆਦਾ ਕਿ ਉਹ ਕੋਈ ਪੁੱਛਦਾ ਸੀ ਉਹ ਨਹੀਂ ਕਰਦਾ ਸੀ, ਸਿਰਫ ਮੈਂ ਇੰਨਾ ਜ਼ਰੂਰ ਕਹਿੰਦਾ ਸੀ ਮੈਨੂੰ ਯਾਰ, ਉਹ ਵੀ ਇੱਕ ਦਿਨ ਕਿਹਾ ਜਿੱਦਾਂ ਮੈਂ ਦੇਖ ਲਿਆ, ਮੈਨੂੰ ਕਹਿਣ ਲੱਗੇ ਤੁਹਾਨੂੰ ਸ਼ਿਫਟ ਕਰਨਾ, ਮੈਂ ਕਿਹਾ ਮੈਨੂੰ ਸ਼ਿਫਟ ਕਿਉਂ ਕਰਨਾ ਬਈ, ਦੂਜੇ ਦਿਨ ਮੇਰੀ ਤਾਂ ਆਕਸੀਜਨ ਘੱਟ ਹੈ। ਕਹਿੰਦੇ ਨਹੀਂ, ਤੁਹਾਡੀ ਤਾਂ ਨੋਰਮਲ ਹੈ। ਫਿਰ ਮੈਂ ਚਾਰਟ ਦੇਖਿਆ, ਮੈਂ ਤਾਂ ਨਹੀਂ, ਮੈਂ ਚਾਰਟ ਦੇਖ ਕੇ ਕੀ ਕਰਨਾ ਸੀ? ਹੁਣ ਤੁਸੀਂ ਮੈਨੂੰ ਦੱਸੋ ਵੀ ਜੇ ਉੱਥੇ ਸੈਨੇਟਾਈਜ਼ਰ ਅਤੇ ਸੋਪ ਨਹੀਂ ਹੈ ਬਾਥਰੂਮ ਦੇ ਵਿੱਚ, ਚਲੋ ਮੈਂ ਤਾਂ ਆਪਣੀ ਰੱਖ ਰੱਖੀ ਸੀ, ਅਤੇ ਉਹ ਆਮ ਮਰੀਜ਼ ਦਾ ਤਾਂ ਵਿਚਾਰਾ ਹਰੇਕ ਦਾ ਔਖਾ ਹੀ ਹੋਊਗਾ ਨਾ, ਜੇ ਚੂਹੇ ਫਿਰਦੇ ਨੇ। ਇਹ ਕੋਈ ਡਾਕਟਰ ਵੱਲੋਂ ਕੋਈ ਜ਼ਿਆਦਾ, ਤੁਸੀਂ ਦੱਸ ਦਿਓ ਮੈਨੂੰ, ਕੋਈ ਦੱਸੇ ਵੀ ਜਿਹੜਾ ਡੈਡੀਕੇਟਡ ਕੋਵਿਡ ਵਾਰਡ ਹੈ, ਜਿਹੜਾ ਜਮਾਂ ਹੀ ਨਵਾਂ ਬਣਿਆ, ਉਹਦੇ ਚੂਹੇ ਫਿਰਦੇ ਹੋਣੇ ਚਾਹੀਦੇ ਨੇ? ਉਹਦੀ ਜਿਹੜੀ ਲੈਟਰਿਨ ਹੈ,
ਉਹ ਕਮੋਲ 5x3 ਫੁੱਟ ਦੀ ਡੈਕ ਨੂੰ ਤਾਂ ਘਰਾਂ 'ਚ ਨਹੀਂ ਬਣਾਉਂਦਾ ਕੋਈ ਓਡੀ ਛੋਟੀ ਤਾਂ। ਆਹ ਚੰਡੀਗੜ੍ਹ ਦੇ 17 ਸੈਕਟਰ ਦੇ 43 ਸੈਕਟਰ ਦਾ ਜਿਹੜਾ ਬੱਸ ਸਟੈਂਡ ਹੈ ਉਹਦੇ ਉਹਦੇ ਬਾਥਰੂਮ ਉਦੋਂ ਬੈਟਰ ਨੇ, ਪੁਰਾਣੇ ਬਣੇ ਹੋਏ ਨੇ 17 ਵਾਲੇ ਤਾਂ ਨਾਲੇ, ਉਹ 43 ਨੂੰ ਵੀ ਬਹੁਤ ਸਾਲ ਹੋ ਗਏ ਹੁਣ ਤਾਂ। ਸੋ ਇਸ ਕਰਕੇ ਕੋਈ ਮੈਂ ਐਕਸਪੈਕਟੇਸ਼ਨ ਤਾਂ ਹੁੰਦੀ ਜੇ ਮੈਂ ਉਹਨਾਂ ਨੂੰ ਕਦੇ ਵੀ ਕੋਈ ਸਵਾਲ ਕਰਦਾ ਵੀ ਤੁਸੀਂ ਮੈਨੂੰ ਦਵਾਈ ਆਹ ਕਿਉਂ ਦਿੱਤੀ, ਐਂ ਕਿਉਂ ਨਹੀਂ ਦਿੱਤਾ, ਮੇਰਾ ਆਹ ਕਿਉਂ ਨਹੀਂ ਕਰਿਆ, ਮੈਂ ਤਾਂ ਪੁੱਛਦਾ ਹੀ ਨਹੀਂ ਸੀ। ਇੱਕ ਦਿਨ ਪੁੱਛ ਲਿਆ ਵੀ ਮੈਨੂੰ ਇਹ ਤਾਂ ਦੱਸ ਦਿਓ ਮੇਰੀਆਂ ਰਿਪੋਰਟਾਂ, ਇੰਨੇ ਸੈਂਪਲ ਤੁਸੀਂ ਲੈ ਜਾਂਦੇ ਰਿਪੋਰਟਾਂ, ਕਹਿੰਦੇ ਤਾਂ ਕੀ ਲੈਣਾ, ਦੇਖ ਕੇ ਦੇ ਦਾਂਗੇ ਜਾਂਦੇ ਹੋਏ। ਚਲੋ ਡਾਕਟਰ ਸਾਹਿਬ, ਮੈਂ ਥੋੜ੍ਹਾ ਠੀਕ ਹਸਪਤਾਲ ਜਾ ਕੇ ਆਪਦੇ ਆਪ ਨੂੰ ਸਬਮਿਟ ਕਰ, ਇੱਕ ਗੱਲ ਇੱਕ ਲਾਈਨ ਹੋਰ ਕਹਾਂਗਾ ਬਸ। ਹੁਣ ਮੈਂ ਤੁਹਾਨੂੰ ਐਕਸਪੈਕਟੇਸ਼ਨ ਦੀ ਦੱਸਦਾ ਵੀ ਮੇਰੀ ਕਿਉਂ ਨਹੀਂ। ਐਮਰਜੈਂਸੀ 'ਚ ਜਦ ਮੈਂ ਗਿਆ 2 ਘੰਟੇ ਲੱਗੇ ਮੈਨੂੰ ਉੱਥੇ, ਪਰ ਮੈਨੂੰ ਭੋਰਾ ਤਕਲੀਫ ਨਹੀਂ ਹੋਈ ਕਿਉਂਕਿ ਮੈਂ ਆਪਣੀ ਟਰਾਲੀ 'ਤੇ ਪਿਆ, ਜਿਹੜੀ ਉੱਥੇ ਡਾਕਟਰ ਸੀ ਹਰੇਕ ਨੂੰ ਬੜੇ ਪਿਆਰ ਨਾਲ ਦੇਖ ਰਹੀ ਸੀ ਔਰ ਬੜੇ ਹੀ ਮਿਹਨਤ ਕਰ ਰਹੀ ਸੀ, ਉਹਨੇ ਆਪਦੇ ਹਿਸਾਬ ਨਾਲ ਹੀ ਦੇਖਣਾ ਨਾ, ਕੋਈ ਜ਼ਰੂਰੀ ਤਾਂ ਨਹੀਂ ਵੀ ਮੈਨੂੰ ਪਹਿਲਾਂ ਦੇਖੇ, ਵਾਈ ਸ਼ੁੱਡ ਆਈ ਮੇਕ ਏ ਨੋਇਜ਼, ਮੈਂ ਚੁੱਪ ਰਿਹਾ। ਜਦ ਉਹਨੇ ਆ ਕੇ ਮੈਨੂੰ ਦੇਖਿਆ ਦੇਖ ਲਿਆ, ਫਿਰ ਉਹਨਾਂ ਦਾ ਫਿਰ ਉਹਨੇ ਮੈਨੂੰ ਤਰਾ ਕੇ ਦੇਖਿਆ, ਮੇਰੀ ਆਕਸੀਜਨ ਬਹੁਤ ਘੱਟ ਗਈ ਤਾਂ ਮੈਨੂੰ ਦਾਖਲ ਕਰਨ ਦਾ ਫੈਸਲਾ ਕਰਿਆ ਉਹਨਾਂ ਨੇ। ਫਿਰ ਉਹਨਾਂ ਦੇ ਸੀਨੀਅਰ ਆਏ, ਉਹਨਾਂ ਨੇ ਕੱਢੇ ਕੱਢੇ ਮਰੀਜ਼ ਨੂੰ ਐਕਸਪਲੇਨ ਕਰਿਆ ਵੀ ਤੁਹਾਨੂੰ ਕੀ ਤਕਲੀਫ ਹੈ, ਕਿਉਂ ਅਸੀਂ ਤੁਹਾਨੂੰ ਦਾਖਲ ਕਰ ਰਹੇ ਹਾਂ, ਜਾਂ ਕਿਉਂ ਘਰ ਭੇਜ ਰਹੇ ਹਾਂ। ਜਿਹਨੂੰ ਘਰ ਭੇਜਦੇ ਸੀ ਉਹਨੂੰ ਹਦਾਇਤਾਂ ਦੇ ਰਹੇ ਸੀ, ਮੈਨੂੰ ਬੜਾ ਹੀ ਚੰਗਾ ਲੱਗਿਆ, ਹਾਲਾਂਕਿ ਮੈਂ 2 ਘੰਟੇ ਰਿਹਾ ਉੱਥੇ। ਅਰ ਮੈਂ ਤਾਂ ਮੇਰੀ ਵਾਰੀ ਸਭ ਤੋਂ ਬਾਅਦ 'ਚ ਆਈ, ਪਰ ਮੈਨੂੰ ਕੋਈ ਇਤਰਾਜ਼ ਨਹੀਂ ਕਿਉਂਕਿ ਉਹ ਕੰਮ ਕਰ ਰਹੇ ਨੇ ਜੀ। ਅਤੇ ਜਦ ਮੇਰੀ ਵਾਰੀ ਆ ਜੂ, ਅੱਛਾ ਫਿਰ ਉੱਥੇ ਐਂਬੂਲੈਂਸ ਨਹੀਂ ਸੀ, ਉਹ ਮੈਨੂੰ ਕਹਿੰਦੇ ਤੁਸੀਂ ਆਪਣੀ ਉਸ 'ਚ ਚਲੇ ਜਾਓਗੇ ਕਿਸੇ ਵਹੀਕਲ 'ਚ, ਐਂਬੂਲੈਂਸ ਆ ਦੇਰ ਨਾਲ ਆਵੇ। ਮੈਂ ਜੀ ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ ਆ, ਅਸੀਂ ਉਹਦੇ 'ਚ ਚਲੇ ਗਏ। ਸੋ ਅਸੀਂ ਤਾਂ ਐਕਸਪੈਕਟੇਸ਼ਨ ਰੱਖਦੇ ਨਹੀਂ ਵੀ ਕੋਈ ਬੰਦਾ ਮੈਨੂੰ ਮੈਂ ਕਹਿੰਦਾ ਵੀ ਮਿਨੀਮਮ ਜਿਹੜਾ ਜਮਾ ਹੀ ਮਤਲਬ ਸੜਕ 'ਤੇ ਬੈਠਾ ਬੰਦਾ ਜਿਹਦੇ ਕੋਲ ਘਰ ਵੀ ਨਹੀਂ, ਜੇ ਉਹ ਵੀ ਉੱਥੇ ਚਲਾ ਜਾਵੇ, ਉਹਦੇ ਘੱਟੋ ਘੱਟ ਮਿਨੀਮਮ ਰਾਈਟ ਨੇ ਉਹਨੂੰ ਇਹ ਦੱਸਣਾ ਵੀ ਤੇਰੀ ਰਿਪੋਰਟ ਆ ਗਈ ਠੀਕ ਹੈ ਜਾਂ ਅਸੀਂ ਦੇਖ ਰਹੇ। ਠੀਕ ਹੈ ਡਾਕਟਰ ਸਾਹਿਬ, ਤੁਸੀਂ ਬੜੇ ਗੰਭੀਰ ਸਵਾਲ ਚੁੱਕੇ ਆ PGI ਚੰਡੀਗੜ੍ਹ 'ਤੇ, ਅਤੇ ਅਸੀਂ ਬੰਦੋਬਸਤਾਂ ਦੀ ਗੱਲ ਕਰ ਰਹੇ ਹਾਂ, ਇੱਕ ਛੋਟਾ ਜਿਹਾ ਵਕਫਾ ਲਵਾਂਗੇ, ਵਕਤ ਤੋਂ ਵਾਪਸ ਆਵਾਂਗੇ। ਬੰਦੋਬਸਤਾਂ ਦਾ ਹੀ ਸਵਾਲ ਬਹੁਤ ਵੱਡਾ ਹੈ, ਇਹ ਬੰਦੋਬਸਤ ਕਿਹੋ ਜਿਹੇ ਕੀਤੇ ਗਏ ਆ ਜਿਹਦੇ ਵਿੱਚ ਤਿਆਰੀ ਆ ਜਿਹੜੀ ਉਹ ਇਹੋ ਜਿਹੀ ਦਿਖਦੀ ਪਈ ਹੈ। ਜੇ PGI ਚੰਡੀਗੜ੍ਹ 'ਤੇ ਸਵਾਲ ਹੈ ਤਾਂ ਦੇਸ਼ ਦੇ ਹੋਰ ਵੱਡੇ ਹਸਪਤਾਲ ਹੈ, ਛੋਟੇ ਹਸਪਤਾਲ ਹੈ, ਨਿੱਜੀ ਹਸਪਤਾਲ ਹੈ, ਉਹਨਾਂ 'ਤੇ ਕਿਹੋ ਜਿਹੇ ਸਵਾਲ ਉੱਠ ਰਹੇ ਨੇ, ਆਮ ਲੋਕ ਇੰਨੇ ਪਰੇਸ਼ਾਨ ਹੋ ਰਹੇ ਆ, ਸਾਰੇ ਉਹਨਾਂ ਲੋਕਾਂ ਦਾ ਸਵਾਲ ਅਸੀਂ ਕਰ ਰਹੇ ਹਾਂ, ਵਾਪਸ ਆ ਰਹੇ ਹਾਂ। ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ। ਕਰੋਨਾ ਕੰਟਰੋਲ ਕਰਨ ਲਈ ਕੀ ਬੰਦੋਬਸਤ ਹੈਗੇ, ਅਸੀਂ ਇਸ ਵਿਸ਼ੇ 'ਤੇ ਗੱਲ ਕਰ ਰਹੇ ਹਾਂ। ਡਾਕਟਰ ਗਰਗ ਸਾਡੇ ਨਾਲ ਮੌਜੂਦ ਹੈਗੇ। ਡਾਕਟਰ ਗਰਗ ਸਰ, ਹਾਂਜੀ, ਮੈਂ ਤੁਹਾਨੂੰ ਸਵਾਲ ਕਰ ਰਿਹਾ ਸੀਗਾ, ਤੁਹਾਡੇ ਐਕਸਪੀਰੀਅੰਸਿਸ ਹੈ ਜਿਹੜੇ ਉਹ ਜੇ ਤੁਸੀਂ ਆਪਦੇ ਤਜਰਬੇ ਲੋਕਾਂ ਨਾਲ ਸਾਂਝੇ ਕਰੋਗੇ ਤਾਂ ਹੀ ਪਤਾ ਲੱਗੂਗਾ ਕਿ ਅਸਲ ਵਿੱਚ ਬੰਦੋਬਸਤ ਕਿਹੋ ਜਿਹੇ ਹੈਗੇ। ਡਾਕਟਰ ਗਰਗ, ਜੇ ਤੁਸੀਂ PGI ਵਰਗੇ ਇੰਸਟੀਚਿਊਟ 'ਤੇ ਸਵਾਲ ਖੜ੍ਹੇ ਕਰ ਸਕਦੇ ਹੋ, ਤੁਸੀਂ ਖੁਦ ਇਸ ਪ੍ਰੋਫੈਸ਼ਨ 'ਚੋਂ, ਤਾਂ ਮੇਰਾ ਸਵਾਲ ਇਹ ਸਰ, ਸਾਡੇ ਆਸ ਪਾਸ ਖੇਤਰ ਦੇ ਲੋਕ ਹੈ ਉਹ PGI ਦੇ ਵਿੱਚ ਆਪਦਾ ਵਾਰੀ ਆਪਦੀ ਵਾਰੀ ਦਾ ਇੰਤਜ਼ਾਰ ਕਰਦੇ ਆ, ਉੱਥੇ ਐਡਮਿਟ ਹੋਣ ਲਈ ਬੈੱਡ ਦੇ ਲਈ ਸਿਫਾਰਿਸ਼ਾਂ ਤੱਕ ਕਰਦੇ ਆ। ਡਾਕਟਰ ਗਰਗ ਸਰ, ਇਹ ਤੁਹਾਡੇ ਇਹਨਾਂ ਗੱਲਾਂ ਤੋਂ, ਤੁਹਾਡੇ ਇੰਨੇ ਖੁਲਾਸਿਆਂ ਤੋਂ ਇਉਂ ਲੱਗਦਾ ਕਿ ਉਹ ਲੋਕਾਂ ਦਾ ਵਿਸ਼ਵਾਸ ਤਾਂ ਉੱਠ ਜਾਊਗਾ ਸਰ, ਜਿਹੜੇ ਤੋਂ ਲੋਕ ਤੁਹਾਨੂੰ ਸੁਣਦੇ ਪਏ ਅੱਜ? ਦੇਖੋ, ਮੈਂ ਚਾਹੁੰਦਾ ਵੀ ਉਹ ਵਿਸ਼ਵਾਸ ਨਾ ਉੱਠੇ। ਇਹ ਗੱਲਾਂ ਜਿਹੜੀਆਂ ਨੇ ਕੋਈ ਐਂ ਨਹੀਂ ਵੀ ਨਾ ਤਾਂ ਇਹਨਾਂ 'ਤੇ ਕੋਈ ਬਹੁਤਾ ਪੈਸਾ ਖਰਚ ਹੁੰਦਾ, ਨਾ ਇਹਨਾਂ ਦੇ ਉੱਤੇ ਕਿਸੇ ਮੈਨ ਪਾਵਰ ਦੀ ਲੋੜ ਹੈ। ਇਹ ਜਿਹੜਾ ਸੁਪਰਵਾਈਜ਼ਰੀ ਸਟਾਫ ਹੈ, ਚਾਹੇ ਮੈਡੀਕਲ ਸੁਪਰਡੈਂਟ ਹੈ, ਚਾਹੇ ਡਾਇਰੈਕਟਰ ਹੈ, ਚਾਹੇ ਉਹਨਾਂ ਦੇ ਨਰਸਿੰਗ ਵਾਲੇ ਸੁਪਰਵਾਈਜ਼ਰ ਨੇ, ਚਾਹੇ ਇੰਜੀਨੀਅਰਿੰਗ ਵਾਲੇ ਨੇ, ਇਹ ਉਹਨਾਂ ਦਾ ਫਰਜ਼ ਹੁੰਦਾ। ਹੁਣ ਟੈਂਪਰੇਚਰ ਵੱਧ ਹੈ, ਘੱਟ ਹੈ, ਠੰਡ ਲੱਗ ਰਹੀ ਹੈ, ਉਹਨੂੰ ਬਦਲਣਾ ਕੀ ਔਖਾ ਹੈ? ਇਹ ਤਾਂ ਸਿੰਪਲ ਗੱਲ ਹੈ ਨਾ। ਚਲੋ, ਜਿਹੜੇ ਮੈਨੂਫੈਕਚਰ ਡਿਫੈਕਟ ਹੋ ਗਏ, ਪਾਈਪ ਟੁੱਟਿਆ, ਉਹਨੂੰ ਜੋੜਨਾ ਕੀ ਔਖਾ, ਨਵਾਂ ਪਾਈਪ ਲਾ ਦਿਓ। ਆ ਘਰਾਂ 'ਚ ਰੋਜ਼ ਹੀ ਟੁੱਟਦੇ ਨੇ ਲੋਕਾਂ ਦੇ, ਬੰਦਿਆਂ ਦੇ ਪਾਈਪ, ਅਸੀਂ ਡਾਕਟਰ ਬੰਦਿਆਂ ਦੇ ਪਾਈਪ ਕਦੇ ਬੰਦ ਹੋ ਜਾਂਦੇ ਨੇ, ਕਦੇ ਜ਼ਿਆਦਾ ਮੋਕਲੇ ਹੋ ਜਾਂਦੇ ਨੇ, ਉਹੀ ਨਿਕਲੀ ਜਾਂਦੇ ਹਾਂ, ਅਸੀਂ ਉਹਨਾਂ ਨੂੰ ਠੀਕ ਹੀ ਕਰਦੇ ਹਾਂ। ਜੇ ਬੰਦੇ ਦਾ ਪਾਈਪ ਠੀਕ ਹੋ ਸਕਦਾ ਉਸੇ PGI 'ਚ, ਤਾਂ ਟੁੱਟਿਆ ਲੋਹੇ ਦਾ ਪਾਈਪ ਜਿਹੜਾ 400 ਰੁਪਏ 'ਚ ਲੱਗ ਸਕਦਾ, ਉਹ ਕਿਉਂ ਨਹੀਂ ਹੋ ਸਕਦਾ? ਮੇਰਾ ਇਹ ਕੁਐਸਚਨ ਹੈ। ਜੇ ਟੂਟੀ, ਅੱਜ ਕੱਲ੍ਹ ਤਾਂ ਸੈਂਸਿਟਿਵ ਟੂਟੀਆਂ ਨੇ, ਹੱਥ ਅੱਗੇ ਕਰੋ ਕਿਉਂਕਿ ਕੋਰੋਨਾ ਵਾਰਡ ਹੈ, ਆਪੀ ਪਾਣੀ ਆ ਜੇ, ਉਹ ਆਉਂਦਾ ਵੀ ਪਾਣੀ ਥੋੜ੍ਹਾ, ਜੇ ਤੁਹਾਨੂੰ ਦੱਬਣੀ ਕਿਉਂ ਨਾ, ਦੱਬਦੂ ਨਹੀਂ, ਫਿਰ ਛਿੱਟੇ ਕਿਉਂ ਪੈਣ? ਸੋ ਇਹ ਗੱਲਾਂ ਜਿਹੜੀਆਂ ਨੇ, ਚੂਹੇ ਫਿਰਦੇ ਨੇ, ਰੈਡ ਟ੍ਰੈਪ ਲਗਾਓ ਤੁਸੀਂ, ਇਹ ਕੋਈ ਇਹਦੇ 'ਚ ਕੋਈ ਪੈਸੇ ਦੀ ਗੱਲ ਨਹੀਂ ਹੈ, ਮੈਨ ਪਾ ਇਹ ਸਿਰਫ ਜਿਹੜੀ ਹੈ ਉਹਦਾ ਸੀਨਤਾ ਹੈ। ਬਾਕੀ PGI ਦੇ ਵਿੱਚ ਜੇ ਜਿਹੜੇ ਸਰਕਾਰੀ ਹਸਪਤਾਲ, ਜੇ ਉਹਨਾਂ 'ਚ ਇਲਾਜ ਨਾ ਹੋਵੇ, ਪ੍ਰਾਈਵੇਟ ਤਾਂ ਬੰਦਾ ਜਾ ਹੀ ਨਹੀਂ ਸਕਦਾ। ਮੈਂ ਤਾਂ ਜਾਣ ਕੇ ਨਹੀਂ ਗਿਆ, ਮੈਨੂੰ ਤਾਂ ਅਨਟਾਈਟਲਮੈਂਟ ਸੀ, ਕਿਉਂਕਿ ਮੈਂ ਤਾਂ ਰੀਇੰਬਰਸਮੈਂਟ ਹੋ ਜਾਣੀ ਸੀ ਮੇਰੇ ਉੱਤੇ। ਮੈਂ ਤਾਂ ਕਹਿਣਾ ਵੀ ਮੈਂ ਸਰਕਾਰੀ ਜਾਂਦਾ, ਮੈਨੂੰ ਹੁਣ ਵੀ ਲੋੜ ਪਊ, ਮੈਂ ਜਾਊਂਗਾ ਫਿਰ ਵੀ 32 PGI 'ਚ। ਇਹ ਨਹੀਂ ਹੈ ਵੀ ਮੈਂ ਕੋਈ ਇਸ ਤੋਂ, ਪਰ ਮੈਂ ਇਹ ਕਹਿਣਾ, ਮੈਂ ਆਪ ਹਸਪਤਾਲਾਂ ਦੇ ਵਿੱਚ, ਮੈਂ ਛੋਟੇ ਹਸਪਤਾਲਾਂ 'ਚ ਵੀ, ਵੱਡਿਆਂ 'ਚ ਵੀ ਕਰਕੇ ਦਿਖਾਇਆ। ਇੱਕ ਔਖਾ ਕੰਮ ਹੀ ਨਹੀਂ ਹੁੰਦਾ, ਸਿਰਫ ਛੋਟਾ ਪ੍ਰਬੰਧ, ਇਹ ਪ੍ਰਬੰਧ ਨਹੀਂ ਕਰ ਰਹੇ, ਇਹ ਬਿਲਕੁਲ ਬੇਧਿਆਨੇ ਨੇ। ਕਿਉਂਕਿ ਮੈਨੂੰ ਐਂ ਲੱਗਦਾ ਹੈ, ਇਹਨਾਂ ਨੂੰ ਇਹ ਲੱਗਦਾ ਕਿ ਅਸੀਂ ਆਪਦੇ ਸਿਆਸੀ ਆਕਾਂ ਨੂੰ ਖੁਸ਼ ਕਰ ਲਿਆ, ਆਪਾਂ ਜੋ ਮਰਜ਼ੀ ਕਰੋ। ਹੁਣ ਆਪਾਂ ਅਸਲ 'ਚ, ਮੈਂ ਇਹ ਗੱਲ ਇਹ ਕਹਿਣੀ ਚਾਹੁੰਦਾ ਵੀ ਆਪਾਂ ਟ੍ਰੀਟਮੈਂਟ ਦੀ ਬਜਾਏ
जी तो लोगों एक भय पैदा हो गया। मैनू लगता भी अपन वह गल कर लेनी चाहिए ताकि लोगों को पता लगे क्वारंटाइन की है, करोना किन्ना है, किवें सानू बचना चाहिए, की असं आप कर सकदा, की हस्पताल करे। डॉक्टर साहब तुसीं सही ट्रैक ते आए हो। डॉक्टर साहब सवाल यही है कि जे सर तुसीं PGI ते सवाल खड़े करदे हो, उस PGI तो सवाल सर एम्स तक जाते हैं, रोहतक PGI तक जाते हैं, होर देश के वड्डे वड्डे हस्पताल उन्हां तक जाते हैं। सर उत्थे लोकां दे जिहड़े मैं सुनेहे पढ़दा सोशल मीडिया ते, थोड़े बहुत एक्टिव हैगे सर, ज़्यादा तो नहीं है, उत्थे असीं देखते हैं लोग अपील करते पे है भाई यह साडा आपदा बंदा इहदे लई बैड का बंदोबस्त करा दो, इहदे लई ऑक्सीजन का बंदोबस्त करा दो। सर उन्हां लोकां दे सवालों के जवाब की दोगे तुसीं डॉक्टर साहब? देखो गल यह है भी जब बंदयां नूं प्राइवेट च ना तो पैसे खर्च सकते हैं, बैड उत्थे थोड़े रखे हुए ने, तो नैचुरली बंदे तो रिक्वेस्ट तो करनगे। अदरवाइज तुसीं जिहड़ा असीं की करिया भी जिहड़े मरीज़ नूं उत्थे दाखले की लोड़ नूं कई बार दाखिल कर देने, अजे PGI माड़े मोटे छांट रही है, पर जे असी शुरू तो इस ते ध्यान रखते तो सानू अज ही सवेरे मेरी गल हो रही थी डॉक्टर श्याम सुंदर दीप्ति नाल, तुसी चंगी तरह जानते हो, वो भी कोरोना से बहुत कुछ लिखते हैं और कम्युनिटी मेडिसिन के प्रोफेसर ने, उन्होंने आर्टिकल जो है मेरे को भेजा उन्होंने, तो सवेरे मेरी गल हो रही थी, असी आपस में गल करते रहने, उन्होंने मैंने कहा बल्कि कहते हाँ डॉक्टर साहब देखो तुम भी एवं हस्पताल से बर्डन पा रखे, सैग्रीगेशन ही नहीं करी, सर्वेलेंस ही नहीं करी जी करनी चाहिए सी, तो उदा ही कहें भी टैसट करी जाओ टैसट करी जाओ, टैसट तो पहले ये तो देखो भी इन्हू हो सकता ज नहीं, क्वारंटाइन तो आइसोलेशन का फर्क ही नहीं पता चिट्ठिया के, यानी कि असी कोविड की जी सारी प्रॉब्लम है, करोना तो वायरस है, कोविड है वो पैदा हुई बीमारी, जो वायरस तो अंदर भी चला गया तो जरूरी नहीं भी बीमारी पैदा करे, जब बीमारी के लक्षण हो गए उदो असी उन्होंने कोविड कहने। कोविड की इन्होंने कोई वो उत्ते ना सीरीयसनैस दिखाई उस तरीके की, ना तैयारी करी है, इन्होंने सिर्फ इनू डंडे का राज बना के पुलिस के राही हैंडल करने की कोशिश करी है, ये साइंटिफिकली नहीं हैंडल करिया, ये मैडिकली नहीं हैंडल करिया, इनू सिर्फ डंडे ना हैंडल करने की कोशिश करी है, तो जिन्ना मैडिकली ये पैसा लाना सी उहदे च भी टैसट किटा लिया वो सारिया हेराफेरी जी, वेंटीलेटर खरीदे वो हेराफेरी, सो वो लोगों ने फिर PPE किटा खरीदी गई, पंजाब भी घटिया किटा खरीदी गई, MP कोटे चो उन्हें औलख साहब ने पैसे दते तो वोदिया किटा ही घटिया खरीदी गई, तो उतों के डॉक्टर ने कहा भी घटिया किटा ने, तो जे योजा हाल है तो मैं लगता भी कितने ना कि ए नहीं है भी डॉक्टर नहीं काम करते, नर्सा नहीं कर दिया, जोड़े बंदे वो मैनेजमेंट से लगे ने उन्होंने अजे भी यह नहीं छड़ा भी यार रब न जान देनी है, आ कोविड तो ना करो ना यह जो काम। ठीक ठीक है, आप हूँ बेसिक्स से आ जाइए सर डॉक्टर गर्ग, मैं भी समझना चाहना सर, क्वारंटाइन तो आइसोलेशन वाला सवाल तुम्हें खड़ा किया, तुम सरकारी चिट्ठिया का जिक्र किया, उन्होंने अफसरों तक नहीं पता का सर हों की है क्वारंटाइन का मतलब की, आइसोलेशन का मतलब की है, साढ़े वर्ग के लोग ज आम लोग है वो तो अं समझते एको चीज़ ही है, सर फर्क हैगा कोई नहीं उस बिल्कुल ठीक है, सरकार यही कुछ करती है, कद चिट्ठी क्वारंटाइन लिख दें कद आइसोलेशन लिख दें, असल च क्वारंटाइन का मतलब यह है कि जिथे किसी सानू शंका यह हो बंदा किसी कोविड के मरीज के कोलों की लंघिया जो नेड़े गया है उन्होंने असं क्वारंटाइन कहने, ना तो वह टैसट पॉजिटिव है ना उन्होंने कोई सिमटम है जी, उन्होंने कोई सिमटम नहीं कोई टैसट पॉजिटिव नहीं, उन्होंने क्वारंटाइन कहने भी इन 14 दिन रखो, जे इनू कोई इनफेक्शन हुई तो सामने आजगी प्रतख होजूगी, जे ना हुई तो ठीक है बस 14 दिन प्या रहे करे जाए ना इधर उधर दूजे ना मिले ना, ताकि दूजे जे इन हुई तो दूजे ना हो जाए। आइसोलेशन आइसोलेशन असं करते हाँ भी जिन्हों इनफेक्शन होगी जिन्हें ज्यादा सिमटम ने, जिमें मैनू सिमटम होए मैंने पता लग गया मैंने कोविड है भावें टैसट बाद हो पर चांस टैसट करा लिया वो पॉजिटिव आ गया, सो जो टैसट पॉजिटिव है जिन्हों सिमटम ने दोनों पॉजिटिव ने उन्होंने आइसोलेट करना होंगे, आइसोलेशन तो बाद अगला स्टैप है ट्रीटमेंट, सो आइसोलेशन मरीजों की करनी है कोविड तो जोड़ा हैगा क्वारंटाइन वो सिर्फ उन्होंने इस करके रौला पाया इतने पंजाब भी पाया भारत भी रहा भी जो तो किसी जब क्वारंटाइन डॉक्टरी तो करनी कोई नहीं उत्थे तो रोटी खानी है ना पै रहना है, तो लोगों ने आख्या जी इतने तो कोई दवाई नहीं दिता इतने तो कोई डॉक्टर नहीं आता इतने तो कोई बंदा नहीं आता क्योंकि उन्होंने पता ही नहीं भी क्वारंटाइन की ना सरकार ने समझाया, सो साडा जी मास लैवल 138 करोड़ की आबादी तुम कोई तो एक एक असी ऐप जी बनाती वो बस यही कही जाते हाथ धो मास्क बांध के रखो ऐसा करो ऐसे डिस्टेंस रखो, वो फोन के 2 मिनट तो इस गलते लै लेंदी है अगला थोड़ा कॉल थोड़ी मिस हो जाती है औखी हो जाती है, सो मेरा कहने का मतलब है जो पैसा तुम यह ऐप्स से खर्चते हो आरोग्य ऐप पा के रखो जी वह किन्ने क्लब ने इन्होंने, सो मेरा कहने का मतलब ये भी बीमारी जी भी महामारी है हरेक महामारी जी विज्ञान सामने किताब पई है जी एन डिटेल दसदी है जी असं MBA पढ़ाने
महामारी दियां वगैन च यह हुंदा है वी पहला इहदी बिड़क रखो वी भाई कोई महामारी आ तां नहीं रही, जिवें आपां कहिंदे चोर तां नहीं आ रहा अपने घर, बिड़क रखो। इन्हां नूं बिड़क हो गई सी, भिणक पै गई सी 31 जनवरी नूं, इन्हां नूं 31 जनवरी नूं इन्हां दे आपदे बयान ने कहा हाँ जी सानूं पता 30 जनवरी नूं कि जे हाँ उत्थे केरला च एक कुड़ी आई हुई है उहनूं कोविड पॉजिटिव है, उह करोना पॉजिटिव है, उहदा ट्रीटमेंट चल रहा है। पर इन्हां ने 2 महीने कुछ नहीं करिया, बल्कि 14 मार्च 13 मार्च नूं तां इह कहता भी साडे तां करोना हो ही नहीं सकदा, लोगों नूं भंबड़ भूसे च पाता। जाके 22 मार्च नूं कहता भी तुसीं जनता करफ्यू लाओ, ते 23 नूं बिना किसे नूं दसे 1 रात नूं लॉकडाउन कहता भी 25 तो लॉकडाउन, किसी नूं कोई टाइम नहीं मिलिया, किसी नूं कोई आना जाना नहीं मिलिया, आपां नूं पता ही उहदा जो हाल होया। सो एक तां इह हुण इह कहिंदे लॉकडाउन क्यों करिया सी, मैं जिहड़ी गल कहिंदा सारियां पार्टियां कहिंदियां, इह कोई एक पॉलिटिक्स दी गल नहीं है जी, सारियां खड़काइयां मोमबत्तियां जलाइयां, उह तां चलो मैं नहीं जावांगा भी उह तां कोई तरीका नहीं ना इहनूं ठीक करन दा। मोदी साहब ने आख्या 21 दिन असी इस लड़ाई नूं जितना, जिहदे 23 नूं कहा 21 दिन च असी इह लड़ाई जित्ती है, जे असी इह लड़ाई ना जित्ती तो 21 साल पिछे जा पावे। फिर हूँ मोदी जी बयान दे दें ना भी असं 21 साल पिछे जा पाए, जीती तो है नहीं, उदू तो ज़्यादा होगी, सो हूँ क्यों नहीं जीती हूँ आप इस आने। मैं छोटा ब्रेक ले लवा सर, मैं छोटा ब्रेक ले लवा, तुहाडे सवाल ते वापस आ रहा सर, ब्रेक लैके वापस आवांगे। डॉक्टर साहब ने सवाल खड़ा किया लॉकडाउन, हूँ भी सवाल लॉकडाउन वाला, लॉकडाउन तो लॉकडाउन तक 1 साल तो वध दा समा बीतिया, हमेशा कहिंदे आ बंदा डिग के कुछ ना कुछ सीखता, पर असी डिग के कुछ सीखिया कि असी आपके सिस्टम दुरुस्त किया कि असी बंदोबस्त पहलों मजबूत किए, सवाल यही है। वापस आ रहे एक बार फिर थोड़ा स्वागत करते हैं कोरोना के कंट्रोल लिए की बंदोबस्त है, डॉक्टर गर्ग साडे नाल मौजूद है। डॉक्टर गर्ग तुसीं सर अपनी गल कंटिन्यू कर सकते हो, मेरा सवाल भी नाल थोड़ा ऐड ऑन कर लवां मैं सर। लॉकडाउन की गल हुई है सर पिछले साल मार्च के, हुण भी सर असी उस स्टेज पर खड़े, हुण भी लॉकडाउन की गल हो रही है सर, असी डिग के कुछ सीखिया नहीं, असी कोई बंदोबस्त करने से कहते लॉकडाउन इसलिए लाया असी बंदोबस्त करने हैं सर, हुण भी गल लॉकडाउन की हो रही है, बंदोबस्त असी कर नहीं सके, जां उदों असी गलत कह रहे सी जां हुण गलत कह रहे हैं सर, माड़ा दुरुस्त कर दो सर जी, मैं गलत कह रहा हूं। बहुत सोहना सवाल करिया है, मैं जी छोटी जी सिमरी भाई, एक एक्सीडेंट हो गया सडनली, पहला तो उन्हें यह ध्यान नहीं रखा भी भाई इतने स्पीड ब्रेकर है जो कुछ एक्सीडेंट हो सकता है, तो वह कहना होगा मैनू एक्सीडेंट किवें हो जूगा, ये तो स्पीड ब्रेक तो मैं 20 रखे ने, वह हो गया, असी कहता पिछले व्हीकल रोक दो बई ताकि अगे वो उत्ते ना चढ़ जाए, पर उन्हें चुकना तो हैगा, जे उन्हें चुकांगे नहीं फिर भावें तुसीं 2 साल रोकी रखो व्हीकल। इन्होंने की कहा लॉकडाउन कर दिया, असी ठीक है असी कहने उत्थे जाम कर दो जिते बीमारी खड़ी है, क्योंकि पहले तो प्रबंध करिया नहीं, जाम करनी सी जाम करती, 2 हफ्ते 3 हफ्ते तुसीं जाम ला दोगे, तुसीं सर्वेलेंस करनी है, उदू बाद सर्वेखन करना घर घर, और साडे कोल ये मशीनरी हैगी सी, 1000 बंदे पिछे साडे कोल एक आशा है, जे असी सारियां आंगनबाड़ी ते ANM नूं रला दिए जिहड़े सारी सर्वेखन कर सकते सी, तां साडे कोल तां ईवन 50 घरां वास्ते एक वर्कर हैगा, पंजाब दे विच 50,000 आंगनबाड़ी ने, 18,000 आशा ने, 4,600 हैगियां ने ANM, इन्हां नूं जोड़ दो तुसीं देख लो किन्ना हो गया, 50,000 प्लस कह लो 22,000 72,000 हो गए, ते पंजाब दी आबादी किन्नी है 2,77,00,000, 72,000 हो गए जिहड़े, ते 56,00,000 घर ने सारी, सो इस करके ये कोई औखा काम नहीं सी, ये असी करिया नहीं, असी सर्वेखन ही नहीं करिया, असी तो वह ऐप जी लाती आरोग्य ऐप, क्योंकि उहदे नाल कोई होना साडा हिसाब किताब, सो एक तो असी वो मैन पावर नहीं यूटिलाइज करी, उदों असी कहा सारियां पार्टियां ने कहा कि लॉकडाउन तैयारी वास्ते लाया, बीमारी नूं उत्थे रोकण वास्ते लाया, फिर असी तैयारी कहड़ी करिए, साल च जो तुहाडा सवाल है वैलिड सवाल है, भी असी तैयारी वास्ते लाया सी मान लिया, तो फिर तैयारी कहड़ी करिए दस दो, तुहाडा तां जी भी हस्पताल तैयार नहीं हैगे। दूजी गल, जे तुसीं उन्हां नूं उत्थे रोकण वास्ते लाया सी, तुसीं उदों जिहड़े उत्थे रोक ले उदों अगे उन्हां नूं आइडेंटिफाई कित्थे करिया, उन्हां नूं लभना भी तो है, रोक ले भी चोर भज ना जाए, पर जिहड़ा चोर अंदर तुसीं कमरा बंद करता भी इत्थों भज ना जाए, पर उन्हूं अंदरों ट्रेस भी तो करना है, उन्हूं फड़ना है, उन्हूं फड़ के पुलिस के हवाले करना है, ये तो करे ही नहीं, असी कहता बस लॉक कर दो, सो लॉकडाउन का यह होया, लॉकडाउन मिसयूज कराया गया। दूजी गल, असी की लॉकडाउन करिया, जिदे 499 केस 10 मौत हुई सी, लॉकडाउन करता, टट्टी पिछा बंद करता लोगों का, तो जिदे 1,00,000 केस आने लग गया उदे असी लॉकडाउन खोलते, हूँ भी जे अज की जिद अज बड़ा रौला पै रहा है भी बहुत ज़्यादा केस हो गए मारे गए पता नहीं की हो गया, ये मैनू बो आ किसी होर सियासत की,
ਭਾਰਤ ਦੇ ਵਿੱਚ ਜਨਾਬ ਅੱਜ ਤੱਕ ਜੇ ਅਸੀਂ ਗਿਣੀਏ 1 ਲੱਖ ਤਕਰੀਬਨ 76,000 ਪੌਣੇ 2 ਲੱਖ ਕੇਸ ਮੌਤਾਂ ਹੋਈਆਂ ਨੇ ਅਤੇ ਜਿਹੜੇ ਕੇਸ ਆਏ ਨੇ ਉਹ ਤਕਰੀਬਨ 1.5 ਕਰੋੜ ਕਹਿ ਲਓ 1.45 ਦੇ ਲਾਗੇ ਚਾਗੇ ਨੇ ਇੱਕ ਅਤੇ 98-97 ਬੰਦਿਆਂ ਦੇ ਪਿੱਛੇ ਇੱਕ ਬੰਦੇ ਨੂੰ ਕਰੋਨਾ ਹੋ ਚੁੱਕਿਆ ਭਾਰਤ ਦੇ ਵਿੱਚ ਅਮਰੀਕਾ ਦੇ ਵਿੱਚ 10 ਦੇ ਪਿੱਛੇ ਇੱਕ ਨੂੰ ਹੋ ਚੁੱਕਿਆ ਪਰ ਉਹਨਾਂ ਨੇ ਕੋਈ ਐਡਾ ਲੋਕਡਾਊਨ ਨਹੀਂ ਲਾਇਆ ਮੈਂ ਉੱਥੇ ਤੁਹਾਨੂੰ ਪਤਾ ਫਸਿਆ ਹੋਇਆ ਸੀ ਉਹਨਾਂ ਦੇ ਅੰਦਰਲੇ ਹਵਾਈ ਜਹਾਜ਼ ਵੀ ਡੋਮੈਸਟਿਕ ਚੱਲ ਰਹੇ ਸੀ ਰੇਲਾਂ ਵੀ ਚੱਲ ਰਹੀਆਂ ਸੀ ਬੱਸਾਂ ਵੀ ਚੱਲ ਰਹੀਆਂ ਸੀ ਬਾਜ਼ਾਰ ਵੀ ਖੁੱਲ੍ਹੇ ਸੀ ਅੱਛਾ ਜਾਂਦੇ ਰਹੇ ਹਾਂ ਉੱਥੇ ਔਰ ਉਹਨਾਂ ਦੇ ਮੈਕਸੀਮਮ ਕੇਸ ਉਦੋਂ ਵੀ ਆ ਰਹੇ ਸੀ ਸਾਡੇ ਤਾਂ ਹੋਰ ਹੀ ਤਰ੍ਹਾਂ ਦਾ ਕੰਮ ਕਰਿਆ ਇਸ ਤੋਂ ਅੱਗੇ ਦੂਜੀ ਗੱਲ ਇਹ ਹੈ ਵੀ ਜਿਹੜੀਆਂ 2.25 ਲੱਖ ਮੌਤਾਂ ਹੋਈਆਂ ਨੇ ਜਿਗਣੀਆਂ ਭਾਰਤ ਦੇ ਵਿੱਚ ਰੋਜ਼ ਤਕਰੀਬਨ 26,799 ਕਿ ਕਿੰਨੀਆਂ ਮੌਤਾਂ 899 ਕਿੰਨੀਆਂ ਹੁੰਦੀਆਂ ਨੇ ਯਾਨੀ ਕਿ 27,000 ਮੌਤ ਰੋਜ਼ ਹੁੰਦੀ ਹੈ ਇਹ ਜੇ 27,000 ਦਾ ਹਿਸਾਬ ਲਾਈਏ ਤਾਂ ਤਕਰੀਬਨ ਆਪਾਂ ਕਹਿ ਲਈਏ ਵੀ 7 ਦਿਨਾਂ ਜਿੰਨੀਆਂ ਮੌਤਾਂ ਹੋਈਆਂ ਨੇ 8 ਦਿਨਾਂ ਜਿੰਨੀਆਂ 8 ਦਿਨਾਂ ਜਿੰਨੀਆਂ ਮੌਤਾਂ ਜਿੰਨੀਆਂ ਭਾਰਤ 'ਚ ਰੋਜ਼ ਮੌਤਾਂ ਉਹਦਾ ਹਿਸਾਬ ਲਾਈਏ ਇਹ 1 ਸਾਲ 1 ਮਹੀਨੇ 'ਚ ਹੋਈਆਂ ਨੇ ਕਿ ਤੁਸੀਂ ਲੋਕਾਂ ਨੂੰ ਫਾਹੇ ਕਿਉਂ ਟੰਗ ਰੱਖਿਆ ਪੰਜਾਬ ਦੇ ਵਿੱਚ ਜਨਾਬ 700 ਮੌਤ ਰੋਜ਼ ਨੋਰਮਲ ਹੁੰਦੀ ਹੈ ਅਤੇ ਹੁਣ ਤੱਕ ਪੰਜਾਬ ਦੇ ਵਿੱਚ ਜਿਹੜੀਆਂ ਮੌਤਾਂ ਹੋਈਆਂ ਨੇ ਤਕਰੀਬਨ 7,600 ਮੌਤ ਹੋਈ ਹੈ ਅਤੇ 7,700 ਲਾ ਲਓ 11 ਦਿਨਾਂ ਜਿੰਨੀ ਹੋਈ ਹੈ ਤੁਸੀਂ ਟੰਗ ਕਿਉਂ ਰੱਖਿਆ ਇੱਕ ਇਹ ਦੂਜਾ ਪਾਰਟ ਮੈਂ ਇਹਦੇ 'ਚ ਡਿਫੈਕਟ ਜਿਹੜਾ ਦੱਸਦਾ ਉਹ ਮੈਂ ਜ਼ਰੂਰ ਦੱਸਣਾ ਚਾਹਾਂਗਾ ਫਿਰ ਤੁਹਾਡੀ ਗੱਲ ਸੁਣਨਾ ਠੀਕ ਉਹ ਡਿਫੈਕਟ ਇਹ ਹੈ ਕਿ ਸਾਡੇ ਕੋਲ ਹਸਪਤਾਲ ਤਾਂ ਬਹੁਤ ਨੇ ਐਂ ਨਹੀਂ ਵੀ ਸਾਡੇ ਕੋਲ ਇਨਫਰਾਸਟ੍ਰਕਚਰ ਨਹੀਂ ਸਾਡੇ ਨਾ ਉਹ ਜਿਵੇਂ ਜਿਹਨੂੰ ਮਤਲਬ ਕਹਿੰਦੇ ਬੈਡ ਵਰਕਮੈਨ ਕੁਅਲਸ ਵਿਦ ਹਿਸ ਟੂਲਸ ਸਾਡੇ ਨੀਤ ਵੀ ਮਾੜੀ ਹੈ ਨੀਤੀ ਵੀ ਮਾੜੀ ਹੈ ਪ੍ਰਸ਼ਾਸਨ ਵੀ ਮਾੜਾ ਅਸੀਂ ਅਕੁਸ਼ਲ ਹਾਂ ਅਸੀਂ ਉਹ ਕੰਮ ਕਰਦੇ ਹਾਂ ਜਿੱਥੇ ਲੋੜ ਨਹੀਂ ਉਹਨੂੰ ਜ਼ਿਆਦਾ ਖਿਲਾਈ ਜਾਂਦੇ ਹਾਂ ਜਿਹਨੂੰ ਲੋੜ ਹੈ ਉਹਨੂੰ ਭੁੱਖਾ ਮਾਰ ਰਿਹਾ ਇਹ ਕੋਵਿਡ 'ਚ ਵੀ ਇਹੀ ਹੋ ਰਿਹਾ ਕਿਵੇਂ ਜਿਹੜੀ ਸਵੇਰੇ ਅਸੀਂ ਡਿਸਕਸ਼ਨ ਕਰ ਰਹੇ ਸੀ ਪਹਿਲਾਂ ਇਹਨਾਂ ਨੇ ਆਹ ਡਿਲੀਵਰੀਆਂ ਦੇ ਵਿੱਚ ਕਰਿਆ ਵੀ ਹਸਪਤਾਲ 'ਚ ਡਿਲੀਵਰੀ ਕਰਾਓ ਜੀ 90% ਡਿਲੀਵਰੀਆਂ ਘਰੇ ਨੋਰਮਲ ਹੋ ਜਾਣੀਆਂ ਨੇ ਤੁਸੀਂ ਹਸਪਤਾਲਾਂ 'ਤੇ ਬਰਡਨ ਕਾਹਦੇ ਵਾਸਤੇ ਪਾਈ ਜਾਂਦੇ ਹੋ ਹਸਪਤਾਲ ਉਹ ਡਿਲੀਵਰੀ ਹੋਵੇ ਜਿਹਦਾ ਆਪਰੇਸ਼ਨ ਕਰਨਾ ਹੈ ਕੋਈ ਕੰਪਲੀਕੇਸ਼ਨ ਹੈ ਕੋਈ ਬੱਚਾ ਮਰਨ ਦਾ ਖਤਰਾ ਹੈ ਉਹ ਡਿਲੀਵਰੀ ਹਸਪਤਾਲ 'ਚ ਹੋਵੇ ਫਿਰ ਜਦ ਤੁਸੀਂ ਸਾਰਿਆਂ ਦਾ ਬਰਡਨ ਪਾ ਦੋਗੇ ਫਿਰ ਜਿਹਨੂੰ ਉੱਥੇ ਹਸਪਤਾਲ ਦੀ ਲੋੜ ਵੀ ਨਹੀਂ ਸਿਫਾਰਸ਼ੀ ਹੋ ਡਰੂਗਾ ਜਿਵੇਂ ਤੁਸੀਂ ਕਹਿੰਦੇ ਹੋ ਆ ਰਿਹਾ ਦੂਜੇ ਨੂੰ ਮਿਲਣਾ ਨਹੀਂ ਫਿਰ ਆ ਸਿਫਾਰਸ਼ਾਂ ਵੀ ਆਉਣਗੀਆਂ ਬੇਨਤੀਆਂ ਵੀ ਆਉਣਗੀਆਂ ਵੀ ਜਨਾਬ ਸਾਨੂੰ ਬੈੱਡ ਦੇ ਦਿਉ ਸਾਡੇ ਤਾਂ ਉਹ ਮਰਨ ਵਾਲੀ ਹੈ ਲੇਡੀ ਸੋ ਇਹਨਾਂ ਨੇ ਕੋਵਿਡ ਦਾ ਕੀ ਕਰਿਆ ਪਹਿਲਾਂ ਤਾਂ ਜਿਹੜੀ ਕੁਆਰੰਟਾਈਨ ਹਮੇਸ਼ਾ ਹੀ ਘਰਾਂ 'ਚ ਹੋ ਸਕਦੀ ਸੀ ਉਹਨੂੰ ਇੰਸਟੀਟਿਊਸ਼ਨ ਬਣਾ ਤਾ ਹੋਟਲਾਂ 'ਚ ਰਹੋ ਜੀ ਅਸੀਂ ਆ ਮੇਕਸ਼ਿਫਟ ਅਰੇਂਜਮੈਂਟ ਉਹਦੀ ਕੀ ਲੋੜ ਸੀ ਲੋਕਾਂ ਨੂੰ ਕੋਈ ਐਜੂਕੇਟ ਹੀ ਨਹੀਂ ਕਰਿਆ ਦੂਜਾ ਪਾਰਟ ਜਿਹੜੀ ਆਈਸੋਲੇਸ਼ਨ 95% ਕੇਸ 50 ਸਾਲ ਤੋਂ ਘੱਟ ਦੀ ਉਮਰ ਦੇ 95% ਕੇਸ ਆਪੇ ਠੀਕ ਹੁੰਦੇ ਨੇ ਜਿਹੜੇ ਆਪੇ ਠੀਕ ਹੁੰਦੇ ਨੇ ਉਹਨਾਂ ਨੂੰ ਹਸਪਤਾਲ 'ਚ ਕਿਉਂ ਲੈ ਕੇ ਗਏ ਵਿੱਚ ਤੁਸੀਂ ਇੰਨਾ ਡਰਾ ਕਿਉਂ ਦਿੱਤਾ ਲੋਕਾਂ ਨੂੰ ਤੁਸੀਂ ਕਹੋ ਕੋਈ ਗੱਲ ਨਹੀਂ ਤੁਸੀਂ ਆਪੇ ਠੀਕ ਹੋ ਜਾਓਗੇ ਔਰ ਮੈਂ ਕਿੰਨੇ ਲੋਕਾਂ ਨੂੰ ਤੁਹਾਨੂੰ ਪਤਾ ਵੀ ਹੈ ਵੀ ਮੈਂ ਕਿੰਨਿਆਂ ਨੂੰ ਠੀਕ ਕਰਿਆ ਗਾਹਾਂ ਦੀ ਗਾਹਾਂ ਤੁਸੀਂ ਜਾਣਦੇ ਹੋ ਤੁਹਾਡੇ ਮਿੱਤਰਾਂ ਨੂੰ ਅਤੇ ਘਰਾਂ 'ਚ ਹੀ ਰਹਿ ਕੇ ਠੀਕ ਹੋਏ ਨੇ ਮੈਨੂੰ 10 ਦਿਨ ਕਿਹੜੇ ਹਸਪਤਾਲ 'ਚ ਦਾਖਲ ਹੋਏ ਨੇ ਜਾ ਕੇ ਮੈਨੂੰ ਪਤਾ ਬਹੁਤ ਸਾਰੇ ਬੰਦੇ ਮੈਨੂੰ ਫੋਨ ਕਰਦੇ ਨੇ ਕਿ ਜੀ ਆ ਹੋ ਗਿਆ ਕਹਿੰਦਾ ਹਾਂਜੀ ਆਹ ਹੁਣੀ 4 ਬੰਦੇ ਘਰ ਦੇ 1 ਦੇ ਬਿਮਾਰ ਹੋ ਗਏ 4 ਪੋਜ਼ਿਟਿਵ ਨੇ ਉਹ ਘਰੇ ਟ੍ਰੀਟਮੈਂਟ ਹੋ ਰਿਹਾ ਉਹਨਾਂ ਦਾ ਇਹ ਸਰਕਾਰ ਵੀ ਹੁਣ ਕਹਿਣ ਲੱਗ ਗਈ ਪਰ ਲੋਕਾਂ ਨੂੰ ਐਜੂਕੇਟ ਨਹੀਂ ਕਰਿਆ ਜਿਹੜਾ ਕਰਨਾ ਸੀ ਭਾਈ ਇਹ ਘਰਾਂ 'ਚ ਰਹੋ ਇਹ ਕੋਈ ਗੱਲ ਨਹੀਂ ਹੈ ਤੁਸੀਂ ਠੀਕ ਹੋ ਜਾਓਗੇ ਬਲਕਿ ਪ੍ਰਚਾਰ ਤਾਂ ਇਹ ਹੋਈਗਾ ਇੱਕ ਪਾਸੇ ਵੀ ਇਹ ਕਰੋਨਾ ਹੈ ਹੀ ਕੁਛ ਨਹੀਂ ਦੂਜੇ ਪਾਸੇ ਹੋਊਗਾ ਵੀ ਤੁਸੀਂ ਮਾਰੇ ਜਾਓਗੇ ਅੰਦਰ ਵੜ ਕੇ ਬਹਿ ਜਾਓ ਸੋ ਅਸੀਂ ਆਪਣੇ ਇੱਕ ਹੋਰ ਭਾਵਨਾ ਪੈਦਾ ਕਰਤੀ ਵੀ ਸਾਡੇ ਕੋਲ ਤਾਂ ਹੈ ਹੀ ਕੁਛ ਨਹੀਂ ਕਿਉਂਕਿ ਮੋਦੀ ਸਾਹਿਬ ਨੇ ਦੱਸਣਾ ਸੀ ਵੀ 70 ਸਾਲ 'ਚ ਹੋਇਆ ਹੀ ਕੁਛ ਨਹੀਂ ਹਾਲਾਂਕਿ ਆਪਦੇ 5 ਸਾਲ ਵੀ ਵਿੱਚ ਦੇਖ ਲੈਣੇ ਚਾਹੀਦੇ ਸੀ ਵਾਜਪਾਈ ਸਾਹਿਬ ਵਾਲੇ ਵੀ ਦੇਖ ਲੈਣੇ ਚਾਹੀਦੇ ਸੀ ਪਰ ਉਹ ਦੇਖੀ ਨਹੀਂ ਕਹਿੰਦੇ ਸਾਡੇ ਤਾਂ ਹੈ ਹੀ ਕੁਛ ਨਹੀਂ ਉਹ ਭਾਈ ਤੁਹਾਡੇ ਕੋਲ 250 ਸਰਕਾਰੀ ਮੈਡੀਕਲ ਕਾਲਜ ਹੈ 200 ਉਹਨਾਂ 'ਚ 500 ਤੋਂ 1,000 ਬੈੱਡ ਤੱਕ ਬੈੱਡ ਨੇ ਉਹ ਕੀ ਕਰਦੇ ਹੋ ਤੁਸੀਂ ਅਨਸਥੀਆ ਵਾਲੇ ਉੱਥੇ ਨੇ ਹਰ ਤਰ੍ਹਾਂ ਦੇ ਮਾਹਰ ਨੇ ਪ੍ਰੋਫੈਸਰ ਨੇ ਤੁਸੀਂ ਕਹਿੰਦੇ ਸਾਡੇ ਕੋਲ ਹੈ ਹੀ ਕੁਛ ਨਹੀਂ 700 ਤੁਹਾਡੇ ਕੋਲ ਤਕਰੀਬਨ 600 ਜਿਹੜਾ ਹਸਪਤਾਲ ਹੈ ਤਕਰੀਬਨ 100-100 ਬੈੱਡ ਹੈ ਉੱਥੇ ਉਹ ਤੁਸੀਂ ਕਹਿੰਦੇ ਸਾਡੇ ਕੋਲ ਹੈ ਹੀ ਕੁਛ ਨਹੀਂ ਤਹਿਸੀਲਾਂ ਦੇ ਹਸਪਤਾਲ ਨੇ ਤੁਹਾਡੇ ਕੋਲ 3-4 ਹਜ਼ਾਰ ਉੱਥੇ 50-50 ਬੈੱਡ ਨੇ ਤਕਰੀਬਨ ਉਹ ਤੁਸੀਂ ਕਹਿੰਦੇ ਹੈ ਹੀ ਕੁਛ ਨਹੀਂ ਮਤਲਬ ਤੁਹਾਡੇ ਕੋਲ ਕਮਿਊਨਿਟੀ ਹੈਲਥ ਸੈਂਟਰ ਨੇ ਪ੍ਰਾਇਮਰੀ ਹੈਲਥ ਸੈਂਟਰ ਨੇ ਡਿਸਪੈਂਸਰੀਆਂ ਨੇ ਉੱਥੇ ਤੁਸੀਂ ਇਹਨਾਂ ਮਰੀਜ਼ਾਂ ਦਾ ਇਲਾਜ ਕਰ ਸਕਦੇ ਸੀ ਮੈਡੀਕਲ ਕਾਲਜ ਤਾਂ ਉਹ ਜਾਂ ਜਿਹਨਾਂ ਨੂੰ ਵੈਂਟੀਲੇਟਰ ਦੀ ਲੋੜ ਹੈ ਜ਼ਿਆਦਾ ਐਮਰਜੈਂਸੀ ਦੀ ਲੋੜ ਹੈ ਜਾਂ ICU ਦੀ ਲੋੜ ਹੈ ਦੂਜਿਆਂ ਨੂੰ ਜਾਣ ਦੀ ਕੀ ਲੋੜ ਸੀ ਤੁਸੀਂ ਹਰੇਕ ਨੂੰ ਚੱਕ ਕੇ ਮੈਡੀਕਲ ਕਾਲਜ ਲੈ ਕੇ ਫਿਰ ਤੋਂ ਉੱਤੇ ਰਸ਼ ਪੈਣਾ ਹੀ ਆ ਡਾਕਟਰ ਸਾਹਿਬ ਤੁਸੀਂ ਇਹ ਗੱਲ ਕਹੀ ਹੈ ਕਿ 27,000 ਮੌਤਾਂ ਭਾਰਤ ਦੇ ਵਿੱਚ ਰੋਜ਼ਾਨਾ ਹੁੰਦੀਆਂ 700 ਮੌਤਾਂ ਤੁਸੀਂ ਪੰਜਾਬ ਦਾ ਅੰਕੜਾ ਗਿਣਾਤਾ ਸਰ ਇਸ ਤੋਂ ਇਲਾਵਾ ਵੀ ਹੋਰ ਬਿਮਾਰੀਆਂ ਨਾਲ ਵੀ ਮੌਤਾਂ ਹੁੰਦੀਆਂ ਡਾਕਟਰ ਗਰਗ ਅਸੀਂ ਉਹਨਾਂ ਨੂੰ ਭੁੱਲਦੇ ਪਏ ਹਾਂ ਮੈਨੂੰ ਲੱਗਦਾ ਜਾਂ ਉਹਨਾਂ ਦੀ ਗਿਣਤੀ ਨਹੀਂ ਹੁਣ ਆ ਰਹੀ ਸਾਡੇ ਕੋਲ ਮੈਂ ਜਿਹੜੀ 27,000 ਮੌਤ ਕਹੀ ਆ ਉਹ ਸਾਰੀਆਂ ਬਿਮਾਰੀਆਂ ਨਾਲ ਹੀ ਜਿਹੜੀ ਹੁੰਦੀ ਆ ਰੋਜ਼ ਹੁੰਦੀ ਹੈ ਕੋਵਿਡ ਨਾਲ ਨਹੀਂ ਹੋ ਰਹੀਆਂ ਕੋਵਿਡ ਨਾਲ ਤਾਂ ਜਿੰਨੀਆਂ 7 ਦਿਨ 'ਚ ਮੌਤਾਂ ਮੂੰਹ ਹੁੰਦੀਆਂ ਨੇ ਭਾਰਤ 'ਚ ਉਨੀਆਂ ਟੋਟਲ ਮੌਤਾਂ ਹੋਈਆਂ ਨੇ ਆਹ 14 ਮਹੀਨਿਆਂ 'ਚ ਤੇ ਸਰ 27,000 ਮੌਤ ਨਾਰਮਲ ਜਿਹੜੇ ਐਕਸੀਡੈਂਟਾਂ ਸਰ ਬੰਦਾ ਇਹ
ਬੰਦਾ ਇਹ ਬਿਮਾਰੀ ਸੁਣ ਕੇ ਸਰ ਆਪਦੇ ਘਰ ਦੀ ਦਹਲੀਜ਼ ਤੋਂ ਬਾਹਰ ਕਦਮ ਰੱਖਣ ਤੋਂ ਡਰਦਾ ਪਿਆ ਡਾਕਟਰ ਗਰਗ। ਮੇਰਾ ਤਾਂ ਸਵਾਲ ਉਸ ਸ਼ਖਸ ਦਾ ਜਿਹੜਾ ਘਰੇ ਬੈਠਾ ਡਰਿਆ ਪਿਆ। ਬਿਲਕੁਲ ਠੀਕ ਹੈ, ਕਿਉਂਕਿ ਇਹਨਾਂ ਨੇ ਇੰਨਾ ਡਰ ਪੈਦਾ ਕਰਤਾ ਵੀ ਤੁਸੀਂ ਮਾਰੇ ਜਾਓਗੇ। ਲਓ ਹੁਣ ਸੁਣ ਲਓ ਜਨਾਬ, ਇਹ ਪੰਜਾਬ ਦੀ ਰਿਪੋਰਟ ਹੈ ਔਰ ਭਾਰਤ ਦੀ ਵੀ ਰਿਪੋਰਟ ਹੈ, ਆਹ ਤਾਜ਼ੀ। ਜਿਹੜਾ ਇਹ 14 ਸਾਲ ਤੱਕ ਦੇ ਬੱਚੇ ਨੇ ਉਹਦੇ ਸਿਰਫ 0.1% ਡੈਥ ਰੇਟ ਹੈ ਟੋਟਲ ਡੈਥ 'ਚ। ਕਰੋਨਾ ਮਰੀਜ਼ਾਂ 'ਚ ਡੈਥ ਰੇਟ ਨਹੀਂ, ਕਰੋਨਾ ਮਰੀਜ਼ਾਂ 'ਚੋਂ ਸਿਰਫ 8% ਨੇ, ਐਂ ਨਹੀਂ ਵੀ 8.1 ਹੈ। ਜਿੰਨੀਆਂ ਟੋਟਲ ਮੌਤਾਂ ਨੇ ਉਹਦੇ 'ਚ ਸਿਰਫ 0.1% ਮੌਤਾਂ ਨੇ। ਤੁਸੀਂ ਦੱਸੋ 0.1% ਨਾਲ ਕਿੰਨੀ ਕੁ ਮੌਤਾਂ ਹੋ ਗਈਆਂ ਬੱਚਿਆਂ 'ਚ 0 ਤੋਂ 14 ਸਾਲ ਦੇ? ਤੁਸੀਂ ਸਕੂਲ ਹੀ ਬੰਦ ਕਰਤੇ। ਇੱਦਾਂ ਹੀ 15 ਤੋਂ 25 ਸਾਲ ਦੇ ਵਿੱਚ 0.1% ਹੈ। ਤੁਸੀਂ 25 ਸਾਲ ਤੱਕ ਦੇ ਲੋਕਾਂ ਨੂੰ ਐਵੇਂ ਅੰਦਰ ਵਾੜ ਕੇ ਰੱਖਿਆ, ਯੂਨੀਵਰਸਿਟੀ ਕਾਲਜ ਸਭ ਬੰਦ, ਜਿੱਥੇ ਡੈਥ ਰੇਟ ਹੀ ਬਹੁਤ ਘੱਟ ਹੈ, ਜਿੱਥੇ ਕੰਪਲੀਕੇਸ਼ਨ ਰੇਟ ਹੀ ਬਹੁਤ ਘੱਟ ਹੈ, ਜਿੱਥੇ ਕਰੋਨਾ ਹੁੰਦਾ, ਬਲਕਿ ਉਹਨਾਂ ਨੂੰ ਇਮਿਊਨਿਟੀ ਹੋ ਜਾਣੀ ਚਾਹੀਦੀ ਸੀ। ਮੈਨੂੰ ਤਾਂ ਹੁਣ ਐਂ ਲੱਗਦਾ ਹੈ ਵੀ ਇਹਦੇ 'ਚ ਵੀ ਇੱਕ ਇਹਨਾਂ ਦਾ ਇਕਨੋਮਿਕ ਤੌਰ ਪੋਲੀਟੀਕਲ ਏਮ ਸੀ, ਉਹ ਇਹ ਕਿ ਲੋਕਾਂ 'ਚ ਜਿਹੜੀ ਹਰਡ ਇਮਿਊਨਿਟੀ ਉਹ ਡਿਵੈਲਪ ਨਾ ਹੋਵੇ, ਕਿਉਂਕਿ ਜੇ ਐਂ ਜਾਣਗੇ ਹਰਡ ਇਮਿਊਨਿਟੀ ਡਿਵੈਲਪ ਹੋ ਜੂਗੀ ਅਤੇ ਫਿਰ ਉਹ ਵੈਕਸੀਨ ਨਹੀਂ ਨਾ ਵਿਕਣਾ। ਸੋ ਇਹ ਮੈਨੂੰ ਲੱਗਦਾ। ਇਹ ਬੜਾ ਵੱਡਾ ਸਵਾਲ ਤੁਸੀਂ ਖੜਾ ਕਰਤਾ। ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਬਾਅਦ ਅਸੀਂ ਆਖਰੀ ਹਿੱਸੇ ਵਿੱਚ ਹੋਵਾਂਗੇ। ਟੈਸਟ ਜਿਹੜੇ ਹੋ ਰਹੇ, ਐਂਟੀਜਨ ਟੈਸਟ, RT-PCR ਟੈਸਟ ਅਤੇ ਵੈਕਸੀਨੇਸ਼ਨ ਤੱਕ, ਜਦੋਂ ਇਹ ਸਾਰੀ ਗੱਲਬਾਤ ਹੁੰਦੀ ਹੈ ਉਸ 'ਤੇ ਸ਼ੰਕੇ ਕਿਉਂ ਹੈ? ਸਵਾਲ ਇਹ ਵੀ ਬੜਾ ਮਹੱਤਵਪੂਰਨ ਹੈ। ਅਤੇ ਉਸ 'ਤੇ ਸਰਕਾਰਾਂ ਦੀ ਆਪਸ ਵਿੱਚ ਬਹਿਸ ਕਿੰਨੀ ਹੁੰਦੀ ਹੈ, ਮੰਥਨ ਕਿੰਨਾ ਹੁੰਦਾ, ਸਰਕਾਰਾਂ ਦਾ ਤਾਲਮੇਲ ਕਿੰਨਾ, ਅਤੇ ਇਸ ਮੁੱਦੇ 'ਤੇ ਮੈਡੀਕਲ ਸਾਇੰਸ ਕੀ ਕਹਿੰਦੀ ਹੈ, ਪੋਲੀਟੀਕਲ ਸਾਇੰਸ ਕੀ ਕਹਿੰਦੀ ਹੈ? ਮੈਂ ਹਰ ਵਾਰ ਜਦੋਂ ਕਰੋਨਾ ਵਾਇਰਸ ਦੀ ਗੱਲ ਕਰਦਾ, COVID-19 ਦੀ ਗੱਲ ਕਰਦਾ, ਮੈਡੀਕਲ ਸਾਇੰਸ ਅਤੇ ਪੋਲੀਟੀਕਲ ਸਾਇੰਸ ਵਾਲਾ ਸਵਾਲ ਜ਼ਰੂਰ ਪੁੱਛਦਾ ਅਤੇ ਡਾਕਟਰ ਸਾਹਿਬ ਤੋਂ ਵੀ ਪੁੱਛੂੰਗਾ ਵਾਪਸ ਆ ਰਿਹਾ। ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ। ਕਰੋਨਾ 'ਤੇ ਕੰਟਰੋਲ ਲਈ ਕੀ ਨੇ ਬੰਦੋਬਸਤ? ਅਸੀਂ ਡਾਕਟਰ ਗਰਗ ਤੋਂ ਸਵਾਲ ਲੈ ਰਹੇ ਹਾਂ। ਡਾਕਟਰ ਗਰਗ, ਸਰ ਇੱਕ ਐਂਟੀਜਨ ਟੈਸਟ ਹੈ, ਇੱਕ RT-PCR ਟੈਸਟ ਹੈ, ਉਸ ਤੋਂ ਗਾਂਹ ਗੱਲ ਵੈਕਸੀਨੇਸ਼ਨ ਤੱਕ ਜਾਂਦੀ ਹੈ। ਸਰ ਟੈਸਟ ਐਕੂਰੇਟ ਹੈ? ਉਹਨਾਂ ਦੀ ਐਕੂਰੇਸੀ 'ਤੇ ਕੋਈ ਸ਼ੱਕ ਤਾਂ ਨਹੀਂ? ਦੇਖੋ, ਜਿੱਥੋਂ ਤੱਕ ਸਵਾਲ ਹੈ, ਜਿਹੜਾ ਐਂਟੀਜਨ ਰੈਪਿਡ ਟੈਸਟ ਹੈ ਨਾ, ਉਹ ਰੈਪਿਡ ਟੈਸਟ ਜੇ ਤਾਂ ਪੋਜ਼ਿਟਿਵ ਹੋਵੇ ਉਹ ਤਾਂ ਠੀਕ ਹੁੰਦਾ, ਨੈਗੇਟਿਵਿਟੀ ਜਿਹੜੀ ਉਹਦੀ ਆ ਫਾਲਸ ਨੈਗੇਟਿਵਿਟੀ 60% ਹੈ। ਇਸੇ ਕਰਕੇ ਜਿਹੜੀ ICMR ਹੈ, ਈਵਨ ਦਿੱਲੀ ਹਾਈ ਕੋਰਟ ਹੈ, ਉਹਨਾਂ ਨੇ ਕਿਹਾ ਵੀ ਜਿਹਦਾ ਵੀ RT-PCR ਇਹ ਰੈਪਿਡ ਟੈਸਟ ਨੈਗੇਟਿਵ ਹੈ ਉਹਦਾ RT-PCR ਕਰਾਓ। RT-PCR ਹੈ ਜਿਹੜਾ, ਉਹ 'ਚ ਐਕਚੁਅਲ ਵਾਇਰਸ ਨੂੰ ਸਟੱਡੀ ਕਰਿਆ ਜਾਂਦਾ, ਇਹਦੇ 'ਚ ਐਂਟੀਜਨ ਨੂੰ ਸਟੱਡੀ ਕਰਿਆ, ਐਂਟੀਜਨ ਫੇਕ ਹੋ ਸਕਦਾ, ਗਲਤ ਰਿਪੋਰਟ ਆ ਸਕਦੀ ਹੈ, ਨੈਗੇਟਿਵ ਆ ਸਕਦਾ। ਪਰ ਇਹਦਾ ਮੇਰਾ ਕੁਸਚਨ ਇਹ ਨਹੀਂ ਹੈ ਕਿ RT-PCR ਕੀ ਹੈ ਅਤੇ ਰੈਪਿਡ ਟੈਸਟ ਨੈਗੇਟਿਵ ਹੈ, ਇਹ ਸਾਇੰਟੀਫਿਕ ਕੁਸਚਨ ਨੇ, ਇਹ ਸੈਟਲ ਹੋ ਸਕਦੇ ਨੇ। ਸਾਡੇ ਸਮੱਸਿਆ ਕਿੱਥੇ ਖੜੀ ਹੈ ਕੇਪੀ ਜੀ? ਸਾਡੀ ਸਮੱਸਿਆ ਇਹ, ਜਿਨ੍ਹਾਂ ਦੀ ਅਸੀਂ ਰਾਏ ਲੈਂਦੇ ਹਾਂ ਉਹਨਾਂ ਨੇ ਨਾ ਤਾਂ ਕਦੇ ਮਰੀਜ਼ ਦੇਖਿਆ। ਆਹ ਹੁਣ ਇੱਥੇ ਆ ਜਿਹੜੇ ਸਕੂਲ ਬੰਦ ਕਰਨ ਦੀ ਰਾਏ ਤਲਵਾਰ ਸਾਹਿਬ ਨੇ ਦਿੱਤੀ ਹੈ, ਤਲਵਾਰ ਸਾਹਿਬ ਦਾ ਐਡਵਾਈਜ਼ਰ ਕੌਣ ਹੈ? ਇੱਕ ਪ੍ਰਿੰਜਾ ਸਾਹਿਬ ਨੇ PGI 'ਚ, ਮੈਂ ਨਾਮ ਲੈ ਰਿਹਾ ਸਿੱਧੇ ਜੀ। ਉਹਨਾਂ ਨੇ ਕਹਿ ਦਿੱਤਾ ਸੀ ਵੀ 19 ਮਈ ਤੱਕ ਨਾ, ਸਤੰਬਰ ਤੱਕ ਪੰਜਾਬ ਦੇ ਵਿੱਚ 87% ਲੋਕਾਂ ਨੂੰ ਕਰੋਨਾ ਹੋ ਚੁੱਕਿਆ ਹੋਏਗਾ। ਔਰ ਕੈਪਟਨ ਅਮਰਿੰਦਰ ਸਿੰਘ ਨੇ ਉਹਨਾਂ ਦੇ ਕਹੇ ਤੋਂ ਬਿਆਨ ਦਿੱਤਾ। ਜਦ ਅਸੀਂ ਕਾਊਂਟਰ ਕਰਿਆ ਵੀ ਇਹ ਭਾਈ 10 ਕਿਵੇਂ ਹੋਏਗਾ, ਫਿਰ ਕੋਈ ਜਵਾਬ ਨਹੀਂ, ਫਿਰ ਰਿਪੋਰਟ ਵਿਦਡਰਾ ਕਰ ਲਈ। ਫਿਰ ਡਾਇਰੈਕਟਰ ਕਹਿੰਦਾ ਸਾਨੂੰ ਤਾਂ ਪਤਾ ਹੀ ਨਹੀਂ, PGI ਦਾ ਡਾਇਰੈਕਟਰ ਕਹਿੰਦਾ ਇਹਨੇ ਆਪੇ ਦੇਤੀ ਹੋਣੀ ਆ। ਜੇ ਅਸੀਂ ਇਹੋ ਜਿਹੀਆਂ ਰਿਪੋਰਟਾਂ 'ਤੇ ਵਿਸ਼ਵਾਸ ਕਰਕੇ ਪਬਲਿਕਲੀ ਸਟੈਂਡ ਲੈ ਜਾਂਦੇ ਨੇ, ਪਬਲਿਕ ਪੋਲਿਸੀ ਇਹੋ ਜਿਹੀਆਂ ਸਿੰਗਲ ਰਿਪੋਰਟਾਂ ਜਿਹੜੀਆਂ ਬਿਲਕੁਲ ਹੀ ਮੈਂ ਕਹਾਂਗਾ ਗਲਤ ਹੋਣ, ਸਾਇੰਟੀਫਿਕਲੀ ਵੀ ਗਲਤ ਹੋਣ, ਫਿਰ ਅਸੀਂ ਕਿੱਧਰ ਨੂੰ ਜਾਵਾਂਗੇ? ਇੱਦਾਂ ਇੱਕ ਰਿਪੋਰਟ ਆ ਗਈ ਕਿ ਜੀ ਇੰਡੀਆ 'ਚ ਤਾਂ 19 ਮਈ ਤੱਕ 30 ਲੱਖ ਕੇਸ ਹੋ ਜਾਣਗੇ। ਪਿਛਲੇ ਸਾਲ ਦੀ 19 ਮਈ ਤੱਕ, ਇਸ ਸਾਲ ਦੀ ਨਹੀਂ ਜੀ, ਪਿਛਲੇ ਸਾਲ ਦੀ 19 ਮਈ ਤੱਕ ਵੀ 30 ਲੱਖ ਕੇਸ ਹੋ ਜਾਣਗੇ, 38,000 ਮੌਤਾਂ ਹੋ ਜਾਣਗੀਆਂ। ਬੜੀਆਂ ਵੱਡੀਆਂ ਇੰਸਟੀਟਿਊਸ਼ਨਾਂ ਨੇ ਦੇਤੀ ਵੀ ਅਸੀਂ ਤਾਂ ਜੀ, ਸਾਡਾ ਤਾਂ ਫਲਾਣਾ ਠੀਕ ਸੀ, ਅਸੀਂ ਤਾਂ ਬਾਬਾ ਆਦਮ ਵੇਲੇ ਤੋਂ ਬੜੇ ਪੱਕੇ ਹਾਂ, ਸਾਡਾ ਤਾਂ ਬੜਾ ਸਟੀਕ ਹੁੰਦਾ। ਉਹ ਮੁੜ ਕੇ ਦੇਖਿਆ ਅਤੇ ਉਹ ਉਦੋਂ ਅੱਧਾ ਵੀ ਨਹੀਂ ਸੀ, ਚੌਥਾ ਹਿੱਸਾ ਵੀ ਨਹੀਂ ਸੀ। ਸੋ ਜਦ ਅਸੀਂ ਇਹੋ ਜਿਹੇ ਅਸੈਸਮੈਂਟ, ਇਹ ਇੰਟਰਨਲ ਹੁੰਦੀਆਂ ਨੇ ਜੀ, ਇਹ ਪਬਲਿਕ ਦੀ ਕੰਜ਼ਮਪਸ਼ਨ ਵਾਸਤੇ ਨਹੀਂ ਹੁੰਦੀਆਂ, ਇੰਟਰਨਲ ਪੋਲਿਸੀ ਮੇਕਿੰਗ 'ਚ ਵੀ ਚਲੋ ਇੱਕ ਆਹ ਵੀ ਪੱਖ ਹੈ, ਉਹ ਪੱਖ ਸਿਰਫ ਧਿਆਨ 'ਚ ਰੱਖਣ ਦੀ ਲੋੜ ਨਹੀਂ। ਇੱਕ ਤਾਂ ਅਸੀਂ ਐਂ ਕਰਨ ਲੱਗ ਗਏ, ਦੂਜੀ ਗੱਲ ਅਸੀਂ ਜਿਹੜੇ ਸੋ ਕਾਲਡ ਐਕਸਪਰਟ ਲਾਏ ਨੇ, ਅਸੀਂ ਇਹ ਨਹੀਂ ਦੇਖਿਆ ਵੀ ਐਕਸਪਰਟ ਹੈ, ਅਸੀਂ ਦੇਖਿਆ ਜੀ ਆਈਡੀਓਲੋਜੀ ਕੀ ਹੈ, ਇਹ ਕਿਹਦੇ ਨਾਲ ਚੱਲਦਾ ਹੈ। ਅਸੀਂ ਉਹ ਲਾ ਲਏ, ਉਹ ਜੀ ਹਜੂਰੀਏ ਨੇ ਉਹ, ਜੇ ਹੁਣ ਮੋਦੀ ਸਾਹਿਬ ਕਹਿਣ, ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਹੁਣ ਸਡਨਲੀ ਬਿਹਾਰ ਅਤੇ UP 'ਚ ਕੇਸ ਨਿਕਲਣੇ ਸ਼ੁਰੂ ਹੋ ਗਏ, ਪਹਿਲਾਂ ਹੈ ਨਹੀਂ ਸੀਗੇ, ਆਹ ਹੁਣ ਜਿਹੜਾ ਇੰਨਾ ਰੌਲਾ ਪਾਇਆ। ਸਰ ਮੈਂ ਇਹੀ ਸਵਾਲ ਲੈ ਰਿਹਾ ਸੀ ਡਾਕਟਰ ਗਰਗ, ਮੈਨੂੰ ਥੋੜ੍ਹਾ ਐਡ ਆਨ ਕਰ ਲੈਂਦੋ ਡਾਕਟਰ ਗਰਗ। ਡਾਕਟਰ ਗਰਗ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਵੀ ਹਰਡ ਇਮਿਊਨਿਟੀ ਵਧਣੀ ਚਾਹੀਦੀ ਹੈ,
हर्ड इम्यूनिटी सर ता वधूगी जे असी बाहर निकलांगे आपस च मिलांगे। मैं यही समझा सर, मैं थोड़ा समझा दियो सर, मैं घट समझ आया इस मुद्दे। बिल्कुल यही कहना, हाँ बिल्कुल यही कहना सर। फिर सियासी रैलियां होनी चाहिए, धार्मिक मेले होने चाहिए, फिर उन्होंने सवाल क्यों चुकते पे सर? फिर तो सही कर रहे ना, हर्ड इम्यूनिटी वधदी पई है। मैं आना इस गल च ना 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 ऐ ना ऐ ना देखो जिहड़ियां प्रिवेंटिव मेजर्स लैणियां ने जिहड़े असीं हर्ड इम्यूनिटी की गल करना उह 50 साल तों घट वाले दी नहीं, 80 साल वाला भी इदां ही आ जाए। अच्छा, डिफरेंशिएट करना, यही फर्क मैं दसदा हुण। जिहड़ा इत्थे ਉਹ ਜਿਹੜੇ ਇਹਨਾਂ ਦਾ ਅਖਾੜੇ ਦਾ ਇੱਕ ਮਹੰਤੀ ਤਾਂ ਡੈਥ ਵੀ ਹੋ ਗਈ ਹੈ, ਇਹ ਤਾਂ ਹੁਣ ਪਤਾ ਹੀ ਲੱਗ ਗਿਆ ਵੀ ਦੇਹਰਾਦੂਨ 'ਚ ਕਿੰਨੇ ਕੇਸ ਹੋ ਗਏ ਅਤੇ ਹਰਿਦੁਆਰ 'ਚ ਕਿੰਨੇ ਹੋ ਗਏ ਅਤੇ ਉਹ ਕਰਨਾਟਕਾ ਤੱਕ ਪਹੁੰਚ ਕੇ ਕੇਸ ਤਾਂ ਤੁਸੀਂ ਦੇਖਿਓ ਸੀ ਕਿਹੋ ਜਿਹਾ ਬੰਬ ਬਲਾਸਟ ਹੁੰਦਾ ਇਹ ਕਰੋਨਾ ਦਾ ਇੱਥੇ। ਸੋ ਇਹ ਜਿਹੜਾ ਰੈਲੀਆਂ ਨੇ ਉਹਦੇ 'ਚ ਵੀ ਹਰ ਤਰ੍ਹਾਂ ਦੇ ਬੰਦੇ ਆਉਂਦੇ। ਮੈਂ ਇਹ ਕਹਿਣਾ ਵੀ ਲੋਕਾਂ ਨੂੰ ਜਦ ਕੰਮ ਕਾਜ 'ਚ ਜਾਂਦੇ ਨੇ ਉਨਾ ਇਕੱਠ ਨਹੀਂ ਹੁੰਦਾ ਜਿੰਨਾ ਰੈਲੀਆਂ 'ਚ ਹੁੰਦਾ। ਇਹ ਗਲਤ ਨਾ ਪਾ ਲਈਏ, ਇਹ ਰੈਲੀਆਂ ਤਾਂ ਜਾਣ ਕੇ ਕਰਦੇ ਨੇ, ਇਸੇ ਕਰਕੇ ਤਾਂ ਅਸੀਂ ਲੋਕ ਕਹਿੰਦੇ ਨੇ ਵੀ ਕਾਹਦਾ ਕਰੋਨਾ, ਰਾਤ ਨੂੰ ਕਰਫਿਊ ਲਾ ਦਿਓ ਜੀ, ਫਲਾਣਾ ਕਰ ਦਿਓ ਜੀ। ਤੁਸੀਂ ਸੋਸ਼ਲ ਡਿਸਟੈਂਸ ਮੇਨਟੇਨ ਕਰਕੇ ਤੁਸੀਂ ਸਕੂਲ ਬੰਦ ਕਰਤੇ, ਤੁਸੀਂ ਫੈਕਟਰੀਆਂ ਬੰਦ ਕਰਤੀਆਂ, ਤੁਸੀਂ ਵਪਾਰ ਬੰਦ ਕਰਤੇ, ਤੁਸੀਂ ਟੈਕਸੀਆਂ ਦੀ ਟੈਕਸੀ ਚਲਾਉਣੀ ਬੰਦ ਕਰਤੀ, ਤੁਸੀਂ ਆਟੋ ਵਾਲੇ ਨੂੰ ਕਹੋ ਵੀ ਭਾਈ ਭਾ ਤੂੰ ਆਪਦਾ ਜੋ ਮਰਜ਼ੀ ਕਰ ਪਰ ਤੂੰ ਇੱਕ ਤੋਂ ਵੱਧ ਸਵਾਰੀ ਨਾ ਲੈ ਕੇ ਜਾ, ਕੀ ਔਖਾ ਕੰਮ ਹੈ ਇਹ? ਨਹੀਂ, ਇਹਨਾਂ ਅਸੀਂ ਇਹ ਕਰਿਆ ਨਹੀਂ ਹੈ, ਜਿੱਥੇ ਕਰਿਆ ਉਹਨੂੰ ਲਾਗੂ ਨਹੀਂ ਕਰਿਆ, ਅਸੀਂ ਲੋਕਾਂ ਨੂੰ ਸਮਝਾਇਆ ਨਹੀਂ, ਕਿਉਂਕਿ ਲੋਕਾਂ ਨੂੰ ਵੀ ਲੱਗਣ ਲੱਗ ਗਿਆ ਵੀ ਤਾਂ ਯਾਰ ਐਵੇਂ ਹੀ ਸਾਨੂੰ ਤੰਗ ਕਰਦੇ ਨੇ, ਹੋਰ ਕੋਈ ਕੰਮ ਨਹੀਂ, ਮਾਸਕ ਦਾ ਤੁਸੀਂ ਲਾਇਆ ਨਹੀਂ, ਜਾਂ ਤਾਂ ਚਲਾਨ ਕਟਾ ਲਓ ਜਾਂ ਭਾਈ ਪੈਸੇ ਦੇ ਦਿਓ ਲੰਘ ਜਾਓ, ਅੱਗੇ ਲੈ ਲਓ ਕੋਈ ਚਲਾ ਦਿਓ ਕੱਟ ਦੂਗਾ। ਜੇ ਅਸੀਂ ਇਸ ਲੈਵਲ 'ਤੇ ਪਹੁੰਚ ਗਏ, ਜੇ ਅਸੀਂ ਇਸ ਤਰ੍ਹਾਂ ਇਹਨੂੰ ਹੈਂਡਲ ਕਰਨ ਲੱਗੇ, ਮੈਂ ਜਿਹੜੀ ਗੱਲ ਕਹਿਣਾ ਵੀ ਇਹ ਲੋਕਡਾਊਨ ਜਿਹੜਾ ਹੁਣ ਮੈਂ ਇਹਨੂੰ ਸੀਰੀਅਸਲੀ ਸੋਚ ਰਿਹਾ, ਜਿਹੜੇ ਇਮਤਿਹਾਨ ਬੰਦ ਕਰੇ ਨੇ ਇਹ ਕਿਸੇ ਕੈਲਕੂਲ, ਹਾਲਾਂਕਿ ਕੋਈ ਇਮਤਿਹਾਨ ਬੰਦ ਕਰਨ ਨਾਲ ਬਹੁਤ ਵੱਡਾ ਪਹਾੜ ਨਹੀਂ ਗਿਰ ਜਾਂਦਾ, ਪਰ ਇਹ ਕਿਸੇ ਕੈਲਕੂਲੇਸ਼ਨ 'ਚੋਂ ਕਰੇ ਗਏ ਨੇ। ਸਟੂਡੈਂਟ ਵਾਲੀ ਵੀ ਤੁਸੀਂ ਕੈਲਕੂਲੇਸ਼ਨ ਕਹਿ ਰਹੇ ਹੋ, ਵੀਕਐਂਡ ਲੋਕਡਾਊਨ ਨਾਈਟ ਕਰਫਿਊ ਉਹ ਵੀ ਤੁਸੀਂ ਕੈਲਕੂਲੇਸ਼ਨ ਕਹਿ ਰਹੇ ਹੋ ਸਰ, ਕੈਲਕੂਲੇਸ਼ਨ ਹੈ ਕੀ ਹੈ ਡਾਕਟਰ ਗਰਗ, ਉਹ ਤਾਂ ਸਮਝਾ ਦਿਓ ਸਰ। ਕਿਸਾਨਾਂ ਦਾ ਧਰਨਾ ਉਠਾਉਣਾ, ਕੈਲਕੂਲੇਸ਼ਨ ਇਹ ਹੈ ਵੀ ਇਹ ਕਹਿ ਕੇ ਕਿ ਤੁਸੀਂ ਯੂਪੀ ਤੇ ਬਿਹਾਰ 'ਚ, ਯੂਪੀ ਤੇ ਹਰਿਆਣੇ 'ਚ ਬੈਠੇ ਹੋ, ਯੂਪੀ ਤੇ ਹਰਿਆਣੇ 'ਚ ਤਾਂ ਕੇਸ ਹੀ ਬਹੁਤ ਵਧੀ ਜਾਂਦੇ ਨੇ, ਤੁਹਾਡੇ ਕਰਕੇ ਵੱਧਦੇ ਨੇ। ਹਰਸ਼ ਵਰਧਨ ਜੀ ਨੇ ਸਟੇਟਮੈਂਟ ਦਿੱਤੀ ਕਿ ਜੀ ਪੰਜਾਬ ਦੇ ਕਿਸਾਨਾਂ ਕਰਕੇ ਪੰਜਾਬ 'ਚ ਕੇਸ ਵਧੇ ਨੇ, ਜਦਕਿ ਪੰਜਾਬ 'ਚ ਹਰਿਆਣੇ ਨਾਲੋਂ 50,000 ਕੇਸ ਘੱਟ ਹੈ, ਹਰਿਆਣੇ ਦੀ ਆਬਾਦੀ ਘੱਟ ਹੈ, ਪੰਜਾਬ ਦੀ ਵੱਧ ਹੈ, ਇਹਦੇ ਬਾਵਜੂਦ 50,000 ਕੇਸ ਹਰਿਆਣੇ ਨਾਲੋਂ ਘੱਟ ਹੈ, ਦਿੱਲੀ ਨਾਲੋਂ ਤਾਂ ਬਹੁਤ ਹੀ ਜ਼ਿਆਦਾ ਘੱਟ ਹੈ, ਚੰਡੀਗੜ੍ਹ ਨਾਲੋਂ ਬਹੁਤ ਹੀ ਜ਼ਿਆਦਾ ਘੱਟ ਹੈ, ਮਤਲਬ ਜੇ ਅਸੀਂ 10 ਲੱਖ ਦੇ ਪਿੱਛੇ ਕੇਸ ਗਿਣੀਏ, ਅਤੇ ਹਿਮਾਚਲ ਨਾਲੋਂ ਘੱਟ ਹੈ, JNK ਨਾਲੋਂ ਘੱਟ ਹੈ, ਉੱਤਰਾਖੰਡ ਨਾਲੋਂ ਘੱਟ ਹੈ ਪੰਜਾਬ 'ਚ। ਪਰ ਪੰਜਾਬ ਨੂੰ ਉਹਨਾਂ ਨੇ ਕਹਿਤਾ ਵੀ ਕਿਸਾਨ ਫੜਾਉਂਦੇ ਨੇ, ਨਾਲ ਦੀ ਨਾਲ ਸਕੱਤਰ ਨੇ ਇੱਥੇ ਕਿਹਨਾਂ ਨੇ ਟੀਮ ਭੇਜਤੀ, ਨਾਲ ਦੀਆਂ ਸਕੱਤਰ ਨੇ ਇਹੋ ਜਿਹੇ ਟੁੱਟੇ ਫੁੱਟੇ ਓਬਜੈਕਸ਼ਨ ਆਏ ਵੀ ਆਹ ਨਹੀਂ ਤੁਹਾਡੇ ਕੋਲ, ਫਲਾਣਾ ਨਹੀਂ ਤੁਹਾਡੇ ਕੋਲ, ਫਲਾਣਾ ਨਹੀਂ, ਇਹ ਦੇਖਿਆ ਹੀ ਨਹੀਂ ਵੀ ਇੱਥੇ 200 ਵੈਂਟੀਲੇਟਰ ਜਿਹੜਾ ਉਸੇ 71 ਨੇ ਭੇਜਿਆ ਸੀ, ਉਹਦੇ ਵਿੱਚ ਆਕਸੀਜਨ ਦਾ ਪਤਾ ਹੀ ਨਹੀਂ ਲੱਗਦਾ ਸੀ ਵੀ ਇਹ ਕਿੰਨੀ ਅੰਦਰ ਜਾਂਦੀ ਆ ਕਿੰਨੀ ਨਹੀਂ ਜਾਂਦੀ, ਉਹ 'ਚ ਜਿਹੜਾ ਉਹ ਹਵਾ ਸਿੱਧੀ ਹੋਣੀ ਜ਼ਰੂਰੀ ਆ, ਨਹੀਂ ਮੂੰਹ ਸੁੱਕਦਾ, ਔਰ ਕਰੋਨਾ ਤਾਂ ਮੂੰਹ ਵੈਸੇ ਹੀ ਜ਼ਿਆਦਾ ਸੁੱਕਦਾ, ਅਤੇ ਉਹਦੇ 'ਚ ਤਾਂ ਸਿੱਧ ਜਾਂਦੀ ਹੋਈ ਨਹੀਂ ਸੀ, ਇਹਨਾਂ ਨੇ ਹਿਊਮਿਡੀਫਾਇਰ ਨਵੇਂ ਖਰੀਦੇ, ਅਤੇ ਖਰੀਦਣ 'ਤੇ ਤੁਹਾਨੂੰ ਪਤਾ ਕਿੰਨਾ ਟਾਈਮ ਲੱਗਦਾ, 90 ਲੱਖ ਰੁਪਈਆ ਲੱਗਿਆ 200 ਖਰੀਦਣ 'ਤੇ। ਸੋ ਜਿਹੜਾ ਇਹਨਾਂ ਦਾ ਜਿਹੜਾ ਸਾਰਾ ਸਿਸਟਮ ਹੈ, ਜਿਹੜਾ ਸਿਸਟਮ ਦੇ ਵਿੱਚ ਇੱਕ ਕਰਪਸ਼ਨ ਭਰੀ ਹੋਈ ਹੈ, ਇੱਕ ਸਿਆਸਤ ਭਰੀ ਹੋਈ, ਔਰ ਸਿਆਸਤ ਮੈਨੂੰ ਹੁਣ ਸ਼ੰਕਾ ਪੈਂਦੀ ਹੈ ਕਿ ਇਹ ਕਿਸਾਨ ਕਹਿੰਦੇ ਸਾਧ ਦੀ ਭੂਰੀ 'ਤੇ ਇਕੱਠ ਹੈ, ਇਹ ਕਿਸਾਨ ਅੰਦੋਲਨ ਨੂੰ ਕਿਸੇ ਨਾ ਕਿਸੇ ਤਰ੍ਹਾਂ ਅਖੇੜਨ ਵਾਸਤੇ ਕੋਸ਼ਿਸ਼। ਸਰ ਡਾਕਟਰ ਗਰਗ, ਜਿਹੜੀ ਗੱਲ ਤੁਸੀਂ ਸ਼ੰਕਾ ਪ੍ਰਗਟਾ ਰਹੇ ਹੋ, ਮੈਨੂੰ ਮੇਰਾ ਸਵਾਲ ਸਿਹਤ ਸਹੂਲਤਾਂ ਦੇ ਮੁਤਲਕ ਸਵਾਲ ਹੈ ਸਰ। ਇੱਕ ਸਵਾਲ ਜਿਹੜਾ ਆਮ ਪਬਲਿਕ ਡੋਮੇਨ ਵਿੱਚ ਪਿਆ, ਮੈਂ ਸਰ ਆਖਰੀ ਸਵਾਲਾਂ ਵੱਲ ਹੈ, ਆਪਣੇ ਕੋਲ ਵਕਤ ਨਹੀਂ ਹੈ, ਉਹਦੇ ਵਿੱਚ ਇੱਕ ਸਵਾਲ ਕੀਤਾ ਜਾ ਰਿਹਾ ਕਿ ਜਿਹਦੇ ਲੋਕਾਂ ਦੇ ਸਵਾਲ ਕੀਤਾ ਜਾ ਰਿਹਾ, ਜੋ ਤੁਸੀਂ ਵੋਟ ਪਾਈ ਸੀ ਉਦੋਂ ਭਾਵਨਾਵਾਂ ਨੂੰ ਆਧਾਰ ਮੰਨ ਕੇ, ਉਹਨਾਂ ਦੀ ਗੱਲ ਸੁਣ ਕੇ, ਧਰਮ ਦੇ ਨਾਂ 'ਤੇ ਵੋਟਾਂ ਪਾਈਆਂ ਸੀ, ਤੁਸੀਂ ਸਿਹਤ ਸਿੱਖਿਆ ਦੇ ਨਾਂ 'ਤੇ ਵੋਟਾਂ ਨਹੀਂ ਪਾਈਆਂ ਸੀ, ਅੱਜ ਤੁਸੀਂ ਸਵਾਲ ਵੀ ਨਾ ਪੁੱਛੋ, ਡਾਕਟਰ ਗਰਗ ਇਹ ਸਵਾਲ ਨੂੰ ਜਸਟੀਫਾਈ ਕੀਤਾ ਜਾ ਸਕਦਾ? ਡਾਕਟਰ ਗਰਗ ਅਸੀਂ ਸਵਾਲ ਵੀ ਨਾ ਪੁੱਛੀਏ ਵੀ ਸਾਡੀ ਸਿਹਤ ਦਾ ਬੰਦੋਬਸਤ ਕੀ ਹੈ, ਸਾਡੇ ਲਈ ਸਹੂਲਤਾਂ ਕੀ ਹੈ? ਡਾਕਟਰ ਗਰਗ ਦੇਖੋ, ਜੇ ਤਾਂ ਇਹ 303 ਕਹਿ ਕੇ ਅਤੇ ਆਹ ਵੋਟਾਂ ਕਹਿ ਕੇ, ਵੋਟਾਂ ਕਿੰਨੇ ਪਰਸੈਂਟ? 38%, 62% ਲੋਕ ਤਾਂ ਉਲਟੀ ਸੀਗੇ ਨਾ, ਅਤੇ ਉਹ 62% ਸਵਾਲ ਨਹੀਂ ਪੁੱਛਣਗੇ, ਉਹਨਾਂ ਤੋਂ ਉਦੇ ਵੀ ਸਵਾਲ ਪੁੱਛੇ, ਵੋਟ ਨਹੀਂ ਪਾਈ ਇਹਨਾਂ ਨੂੰ ਜ਼ਿਆਦਾ, ਚਾਹੇ ਜਿਹਨੂੰ ਮਰਜ਼ੀ ਪਾਈ ਹੋਵੇ ਨਾ ਪਾਈ ਹੋਵੇ, ਇਹਦਾ ਮਤਲਬ ਉਹਨਾਂ ਨੇ ਸਵਾਲ ਤਾਂ ਇਹਨਾਂ 'ਤੇ ਉੱਦੀ ਖੜਾ ਕਰਤਾ, ਅੱਜ ਤਾਂ ਸਵਾਲ ਫਿਰ ਉਹਨਾਂ ਨੇ ਪੁੱਛਣਾ ਹੀ ਆ, ਉਹੀ ਪੁੱਛਦੇ ਨੇ, ਦੂਜੇ ਕੌਣ ਪੁੱਛਦਾ, ਦੂਜਿਆਂ 'ਚੋਂ ਵੀ ਕੁਛ ਨੂੰ ਜਦ ਸਮਝ ਆਉਂਦੀ ਆ ਉਹ ਵੀ ਪੁੱਛਣ ਲੱਗ ਜਾਂਦੇ ਨੇ। ਸੋ ਮੈਂ ਕਹਿੰਦਾ ਪਾਈ ਵੀ ਹੋਵੇ, ਮੈਂ ਵੋਟ ਪਾਈ ਹੋਵੇ, ਵੋਟ ਪਾਉਣ ਦਾ ਮਤਲਬ ਮੈਂ ਉਹਨਾਂ ਨੂੰ ਸਵਾਲ ਨਾ ਕਰਾਂ, ਤੁਸੀਂ ਮੈਨੂੰ ਬੁਲਾਇਆ ਅਤੇ ਇਹਦਾ ਮਤਲਬ ਇਹ ਵੀ ਤੁਸੀਂ ਮੈਨੂੰ ਸਵਾਲ ਨਾ ਕਰੋ, ਸਵਾਲ ਕਰਨਾ ਤੁਹਾਡਾ ਰਾਈਟ ਹੈ, ਹਾਰਸ਼ ਸਵਾਲ ਕਰਨਾ ਰਾਈਟ ਹੈ ਵੀ ਬੋਲੋ, ਤੁਸੀਂ ਤਾਂ ਇਸ ਵਾਸਤੇ ਕਰਦੇ ਹੋਵੋਗੇ, ਜੇ ਸਵਾਲ ਨਹੀਂ ਕਰਾਂਗੇ, ਜੇ ਔਖੇ ਸਵਾਲ ਨਹੀਂ ਕਰਾਂਗੇ ਤਾਂ ਅਸੀਂ ਇਨਸਾਫ ਨਹੀਂ ਕਰ ਰਹੇ ਹੋਵਾਂਗੇ, ਔਰ ਜੇ ਅਸੀਂ ਉਹਦਾ ਜਵਾਬ ਨਹੀਂ ਦੇ ਰਹੇ ਜਿਹੜਾ ਹੁਕਮਰਾਨ ਹੈ, ਤਾਂ ਉਹ ਇਨਸਾਫ ਨਹੀਂ ਕਰ ਰਿਹਾ, ਉਹ ਆਪਣੀ ਡਿਊਟੀ ਨਹੀਂ ਨਿਭਾ ਰਿਹਾ। ਸਰਕਾਰਾਂ ਨੂੰ ਹਮੇਸ਼ਾ ਸਵਾਲ ਹੋਣਗੇ,
ਸਰਕਾਰਾਂ ਨੂੰ ਔਖੇ ਸਵਾਲ ਹੋਣਗੇ। ਜੇ ਸਰਕਾਰਾਂ ਨੇ ਐਟੀਟਿਊਡ ਇਹ ਲੈਣਾ ਵੀ ਜਿੱਦੇ ਆਪੋਜੀਸ਼ਨ 'ਚ ਆ ਉਹਦੇ ਸਰਕਾਰ ਨੂੰ ਸਵਾਲ, ਜਿੱਦੇ ਸਰਕਾਰ 'ਚ ਆ ਉਹਦੇ ਆਪੋਜੀਸ਼ਨ ਨੂੰ ਸਵਾਲ, ਫਿਰ ਇਹ ਮਸਲਾ ਹੱਲ ਨਹੀਂ ਹੋਣਾ। ਸਾਡਾ ਦੇਸ਼ ਡੈਮੋਕ੍ਰੈਟਿਕ ਹੈ, ਜਿਹੜਾ ਵੀ ਪਾਵਰ 'ਚ ਆ, ਚਾਹੇ ਉਹ ਅਫਸਰ ਹੈ, ਚਾਹੇ ਉਹ ਪੋਲੀਟੀਕਲ ਐਗਜੈਕਟਿਵ ਹੈ, ਚਾਹੇ ਉਹ MLA ਹੈ, ਚਾਹੇ ਉਹ MP ਹੈ, ਚਾਹੇ ਉਹ ਸਰਪੰਚ ਹੈ, ਚਾਹੇ ਉਹ ਕਿਸੇ BDC ਦਾ ਚੇਅਰਮੈਨ ਹੈ, ਉਹਨਾਂ ਸਭ ਨੂੰ ਸਵਾਲਾਂ ਦੇ ਜਵਾਬ ਦੇਣੇ ਪੈਣਗੇ। ਚਾਹੇ ਉਹ ਸਰਕਾਰੀ ਕਰਮਚਾਰੀ ਹੈ ਵੀ ਬੋਲ ਭਾਈ ਤੂੰ ਕੀ ਕਰਦਾ। ਕਰੋਨਾ 'ਤੇ ਕੰਟਰੋਲ ਕਰਨ ਲਈ ਸਾਡੇ ਕੋਲ ਇਹ ਹੈਲਥ ਸਿਸਟਮ ਮਜ਼ਬੂਤ ਹੈਗਾ, ਪੋਲੀਟੀਕਲ ਸਿਸਟਮ ਹੈ, ਉਸ ਮਜ਼ਬੂਤੀ ਨੂੰ ਕਿਸ ਤਰੀਕੇ ਨਾਲ ਪੇਸ਼ ਕਰਦਾ ਜਾਂ ਕਮਜ਼ੋਰੀ ਹੈਗੀ ਹੈ ਸਾਡੇ ਹੈਲਥ ਸਿਸਟਮ 'ਤੇ? ਡਾਕਟਰ ਗਰਗ, ਆਖਰੀ ਸਵਾਲ ਸਰ ਕਰ ਰਿਹਾ। ਬਸ ਮੈਂ ਆਖਰੀ ਇਹਦਾ ਜਵਾਬ ਇਹ ਹੈ ਵੀ ਸਾਡੇ ਕੋਲ ਇਨਫਰਾਸਟ੍ਰਕਚਰ ਬਹੁਤ ਹੈ, ਉਹਦੇ ਵਿੱਚ ਜਿੱਥੇ ਮਾੜੀਆਂ ਮੋਟੀਆਂ ਛੋਟੀਆਂ ਮੋਟੀਆਂ ਕਮੀਆਂ ਹੁੰਦੀਆਂ ਨੇ, ਜਿਵੇਂ ਵੀ ਤੁਹਾਡਾ ਸਮਾਨ ਤਾਂ ਸਾਰਾ ਠੀਕ ਹੈ ਪਰ ਇੱਕ ਉਹਦੇ 'ਚ ਪੁਰਜਾ ਨਹੀਂ ਹੈ, ਇਸ ਕਰਕੇ ਖਰਾਬ ਹੋਇਆ ਪਿਆ, ਕਿਤੇ ਵਾਰਡ ਤੁਹਾਡਾ ਸਾਰਾ ਪਿਆ ਪਰ ਇੱਕ ਖਿੜਕੀ ਖਰਾਬ ਹੈ, ਉੱਥੋਂ ਮੱਖੀਆਂ ਆਉਂਦੀਆਂ ਨੇ, ਸੋ ਸਾਡੀ ਇਨਫਰਾਸਟ੍ਰਕਚਰ 'ਚ ਕੋਈ ਘਾਟ ਨਹੀਂ ਹੈ ਔਰ ਉਹ ਬੜੀ ਫੈਲੀ ਹੋਈ ਹੈ, ਪੂਰੇ ਮੁਲਕ 'ਚ ਫੈਲੀ ਹੋਈ ਹੈ, ਇਕੱਲਾ ਪੰਜਾਬ ਦੀ ਗੱਲ ਨਹੀਂ ਮੈਂ ਕਰਦਾ, ਬਹੁਤ ਜ਼ਿਆਦਾ ਵੱਡੀਆਂ ਇੰਸਟੀਟਿਊਸ਼ਨਾਂ ਨੇ ਔਰ ਸਰਕਾਰੀ ਸਿਸਟਮ, ਸਾਨੂੰ ਪ੍ਰਾਈਵੇਟ ਦੀ ਉੱਡੀ ਲੋੜ ਹੀ ਨਹੀਂ ਪੈਣੀ ਸੀ, ਉਹ ਬਹੁਤ ਤਕੜਾ ਹੈ ਪਰ ਅਸੀਂ ਉਹਦੇ 'ਤੇ ਨਾ ਤਾਂ ਟੇਕ ਰੱਖੀ ਹੈ ਨਾ ਉਹਨੂੰ ਉਹਨਾਂ ਤਕੜਾ ਕਰਿਆ ਜਿੰਨਾ ਹੋਰ, ਕਿਉਂਕਿ ਇੱਕ ਲਖਤ ਬਿਮਾਰੀ ਆ ਗਈ, ਜਿਵੇਂ ਆਪਣੇ ਘਰੇ ਜਾਂ 4 ਗੈਸਟ ਆ ਜਾਂਦੇ ਨੇ ਉਦੋਂ ਤਾਂ ਆਪਾਂ ਥੋੜ੍ਹਾ ਮੋਟਾ ਆਟੇ ਉੱਤੇ ਦਾ ਪ੍ਰਬੰਧ ਕਰਦੀਆਂ ਨਾ ਥੋੜ੍ਹਾ ਬਹੁਤਾ, ਸੋ ਜਿੰਨਾ ਕੁ ਪ੍ਰਬੰਧ ਦੀ ਲੋੜ ਸੀ ਉਹ ਕਰਿਆ ਨਹੀਂ, ਉਹਦੇ 'ਚ ਕਰਪਸ਼ਨ ਕਰੀ ਹੈ, ਅਦਰਵਾਈਜ਼ ਇਹ ਸਰਕਾਰੀ ਸਿਸਟਮ ਕਰੋਨਾ ਨੂੰ ਪੂਰੀ ਦੁਨੀਆ ਨੂੰ ਬੈਟਰ ਕੰਟਰੋਲ ਕਰ ਸਕਦਾ ਸੀ। ਜਿਹੜੀ ਤੁਸੀਂ ਕੋਵਿਡ ਇਹ ਜਿਹੜੀ ਆਪਾਂ ਕਹਿੰਦੇ ਹਾਂ ਲੋਕਡਾਊਨ ਦੀ ਗੱਲ, ਦੁਨੀਆ ਦੇ ਬਹੁਤ ਸਾਰੇ ਮੁਲਕ ਨੇ ਜਿਨ੍ਹਾਂ ਨੇ ਲੋਕਡਾਊਨ ਨਹੀਂ ਲਾਇਆ, ਉਹਨਾਂ ਨੇ ਕਰੋਨਾ ਕੰਟਰੋਲ ਵੀ ਕਰਿਆ, ਇਹੋ ਜਿਹੇ ਵੀ ਨੇ ਜਿਨ੍ਹਾਂ ਨੇ ਪੂਰਾ ਸਖਤੀ ਨਾਲ ਲੋਕਡਾਊਨ ਲਾਇਆ ਉਹ ਕੰਟਰੋਲ ਵੀ ਨਹੀਂ ਕਰ ਸਕੇ। ਦੁਨੀਆ ਦੇ 95 ਮੁਲਕ ਉਹ ਨੇ ਜਿੱਥੇ ਸਾਡੇ ਨਾਲੋਂ 10 ਲੱਖ ਦੇ ਪਿੱਛੇ ਕੇਸ ਘੱਟ ਨੇ, ਦੁਨੀਆ ਦੇ 102 ਮੁਲਕ ਉਹ ਨੇ ਜਿੱਥੇ ਸਾਡੇ ਨਾਲੋਂ ਮੌਤ ਦਰ ਘੱਟ ਹੈ, ਔਰ ਉਹਨਾਂ 'ਚੋਂ ਬਹੁਤ ਸਾਰੇ ਉਹ ਮੁਲਕ ਨੇ ਜਿਨ੍ਹਾਂ ਨੇ ਕੋਈ ਲੋਕਡਾਊਨ ਨਹੀਂ ਲਾਇਆ, ਜਿਨ੍ਹਾਂ ਨੇ ਸਿਰਫ ਐਡਵਾਈਜ਼ਰੀ ਜਾਰੀ ਕਰੀ ਹੈ ਵੀ ਭਾਈ ਆਪਣਾ ਮਾਸਕ ਮੂਸਕ ਬੰਨ੍ਹ ਕੇ ਰੱਖੋ ਥੋੜ੍ਹਾ ਦੂਰ, ਕਈਆਂ ਨੇ ਤਾਂ ਇਹ ਵੀ ਨਹੀਂ ਜਾਰੀ ਕਰੀ, ਉੱਥੇ ਵੀ ਕੋਈ ਮੌਤ ਨਹੀਂ ਹੋਈ, ਇਹੋ ਜਿਹੇ ਮੁਲਕ ਨੇ ਜਿੱਥੇ ਕੋਈ ਮੌਤ ਹੀ ਨਹੀਂ ਹੋਈ ਕਰੋਨਾ ਨਾਲ। ਵੈਕਸੀਨੇਸ਼ਨ ਨਾਲ ਸਾਰੇ ਠੀਕ ਹੈ, ਵੈਕਸੀਨੇਸ਼ਨ ਨਾਲ ਫਿਰ ਆਖਰੀ ਸਵਾਲ ਇੱਕ ਮੈਂ ਹੋਰ ਕਰ ਰਿਹਾ, ਵੈਕਸੀਨੇਸ਼ਨ ਨਾਲ ਇਸ ਬਿਮਾਰੀ ਨਾਲ ਨਜਿੱਠਿਆ ਜਾ ਸਕਦਾ ਹੈ ਜਾਂ ਨਹੀਂ? ਦੇਖੋ ਇਸ ਬਿਮਾਰੀ ਨਾਲ ਜੇ ਤਾਂ ਕੋਈ ਕਹੇ ਵੀ ਇਹਦੇ ਨਾਲ ਨਜਿੱਠਿਆ ਜਾ ਸਕਦਾ ਹੈ ਜਾਂ ਵੈਕਸੀਨੇਸ਼ਨ ਲਵਾ ਕੇ ਬਿਮਾਰੀ ਨਹੀਂ ਹੋਏਗੀ, ਇਹ ਤਾਂ ਗਲਤ ਹੈ। ਸਾਇੰਟੀਫਿਕਲੀ ਬਿਮਾਰੀ ਦੇ ਵਿੱਚ ਇਹ ਹੈ, ਪਹਿਲੀ ਗੱਲ ਵੈਕਸੀਨੇਸ਼ਨ ਤੁਹਾਡੇ ਅੰਦਰ ਕਰੋਨਾ ਵਾਇਰਸ ਨੂੰ ਜਾਣ ਤੋਂ ਨਹੀਂ ਰੋਕਦਾ, ਉਹ ਗਏ ਹੋਏ ਵਾਇਰਸ ਨੂੰ ਬਿਮਾਰੀ ਫੈਲਾਉਣ ਤੋਂ ਰੋਕਦਾ, ਜਿਵੇਂ ਮੈਂ ਪਹਿਲਾਂ ਦੱਸਿਆ ਨਾ ਇੱਕ ਤਾਂ ਕਰੋਨਾ ਦੀ ਇਨਫੈਕਸ਼ਨ ਹੈ, ਇੱਕ ਕੋਵਿਡ ਦੀ ਬਿਮਾਰੀ ਹੈ, ਉਹ ਬਿਮਾਰੀ ਤੋਂ ਰੋਕਦਾ ਨਾ ਕਿ ਕਰੋਨਾ ਦੇ ਵਾਇਰਸ ਨੂੰ ਅੰਦਰ ਜਾਣ ਤੋਂ, ਇਸ ਕਰਕੇ ਮਾਸਕ ਬੰਨਣਾ, ਡਿਸਟੈਂਸ ਰੱਖਣਾ ਜ਼ਰੂਰੀ ਹੈ। ਦੂਜਾ, ਜਦੋਂ ਉਹ ਚਲਾ ਗਿਆ ਤੁਹਾਡੇ ਅੰਦਰ, ਜੇ ਵੈਕਸੀਨ ਲੱਗਿਆ ਹੋਇਆ ਹੈ ਤਾਂ ਸੰਭਾਵਨਾ ਹੈ ਵੀ ਉਹ ਵਾਇਰਸ ਬਿਮਾਰੀ ਪੈਦਾ ਨਾ ਕਰ ਸਕੇ, ਜੇ ਪੈਦਾ ਕਰੇ ਤਾਂ ਬਹੁਤ ਨਿਗੂਣੀ ਜੀ ਪੈਦਾ ਕਰੇ। ਵੈਕਸੀਨ ਨੂੰ ਸਰ ਇਮਿਊਨਿਟੀ ਬੂਸਟਰ ਮੰਨੀਏ? ਹਾਂ ਬੂਸਟਰ, ਹਾਂ ਯੈਸ ਵੀ ਕੈਨ ਸੇ ਪੱਕਾ, ਚਲੋ ਵੀ ਇਮਿਊਨਿਟੀ ਨੂੰ ਬੂਸਟ ਕਰਦਾ। ਚਲੋ ਬਹੁਤ ਧੰਨਵਾਦ ਡਾਕਟਰ ਪਹਿਲਾ ਕਰ, ਤੁਸੀਂ ਬਹੁਤ ਬੇਬਾਕੀ ਨਾਲ ਰਾਏ ਰੱਖੀ ਹੈ ਅਤੇ ਆਪਣੇ ਤਜਰਬੇ ਵੀ ਸਾਡੇ ਨਾਲ ਸਾਂਝੇ ਕੀਤੇ, ਬਹੁਤ ਧੰਨਵਾਦ ਤੁਹਾਡਾ। ਥੈਂਕ ਯੂ। ਇਹ ਸਨ ਡਾਕਟਰ ਪਹਿਲਾ ਗਰਗ, ਜਿਨ੍ਹਾਂ ਤੋਂ ਅਸੀਂ ਉਹਨਾਂ ਨਿੱਜੀ ਤਜਰਬੇ ਵੀ ਪੁੱਛੇ ਆ ਅਤੇ ਲੋਕਡਾਊਨ ਤੋਂ ਲੋਕਡਾਊਨ ਤੱਕ ਵੀ ਸਵਾਲ ਕੀਤੇ ਆ, ਹਸਪਤਾਲ ਤੋਂ ਆਸ਼ਾ ਵਰਕਰ ਤੱਕ ਵੀ ਸਵਾਲ ਕੀਤੇ ਆ ਅਤੇ ਮੈਡੀਕਲ ਸਾਇੰਸ ਤੋਂ ਪੋਲੀਟੀਕਲ ਸਾਇੰਸ ਤੱਕ ਵੀ ਸਵਾਲ ਕੀਤੇ ਆ ਅਤੇ RT-PCR ਐਂਟੀਜਨ ਤੋਂ ਵੈਕਸੀਨੇਸ਼ਨ ਤੱਕ ਵੀ ਸਵਾਲ ਕੀਤੇ ਆ। ਇਹ ਸਵਾਲ ਮੈਨੂੰ ਉਮੀਦ ਆ, ਇਸ ਮੰਚ ਨੂੰ ਉਮੀਦ ਆ ਤੁਹਾਨੂੰ ਸਮਝ ਆ ਕੇ ਹੋਣਗੇ, ਲੋਕਡਾਊਨ ਕਿਸੇ ਸਮੱਸਿਆ ਦਾ ਹੱਲ ਕਿੰਨਾ, ਵੈਕਸੀਨੇਸ਼ਨ ਇਸ ਬਿਮਾਰੀ ਦਾ ਹੱਲ ਕਿੰਨਾ ਅਤੇ ਮੈਡੀਕਲ ਸਾਇੰਸ ਅਤੇ ਪੋਲੀਟੀਕਲ ਸਾਇੰਸ ਦੇ ਵਿਚਾਲੇ ਫੈਸਲੇ ਆ ਜਿਹੜੇ ਉਹ ਕਿੰਨਾ ਹੱਲ ਕੱਢਦੇ ਆ, ਫੈਸਲਾ ਤੁਹਾਡੇ ਹੱਥ ਹੈ, ਅਸੀਂ ਚਰਚਾ ਤੁਹਾਡੇ ਲਈ ਕੀਤੀ ਹੈ, ਸਵਾਲ ਇੱਦਾਂ ਹੀ ਪੁੱਛਦੇ ਰਹਾਂਗੇ ਕਿਉਂਕਿ ਇਹ ਤੁਹਾਡੇ ਸਵਾਲ ਹੈ ਅਤੇ ਤੁਹਾਡੇ ਲਈ ਅਸੀਂ ਬੈਠੇ ਹਾਂ। ਬਹੁਤ ਧੰਨਵਾਦ।